This is Sherry Punjab Radio, AM 600, Vancouver. ਸ਼ੇਰੇ ਪੰਜਾਬ AM 600 ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੈਂ ਜੀ ਆਇਆਂ ਨੂੰ ਕਹਿੰਦੀ ਹਾਂ, ਤੁਸੀਂ ਸ਼ਾਮਿਲ ਹੋ ਚੁੱਕੇ ਹੋ ਦਾ ਨਵਜੋਤ ਢਿੱਲੋਂ ਸ਼ੋਅ ਦੇ ਵਿੱਚ। ਅੱਜ ਹੈ ਮੰਡੇ, ਇੱਕ ਹੋਰ ਮੋਟੀਵੇਸ਼ਨਲ ਮੰਡੇ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹੋਈ ਹਾਂ ਅਤੇ ਉਮੀਦ ਕਰਦੀ ਹਾਂ ਕਿ ਇਸ ਪ੍ਰੋਗਰਾਮ ਨੂੰ ਜਦੋਂ ਤੁਸੀਂ ਸੁਣ ਰਹੇ ਹੋਗੇ ਤੁਸੀਂ ਮੋਟੀਵੇਟਡ ਮਹਿਸੂਸ ਕਰੋਗੇ, ਤੁਹਾਡੇ ਬੱਚੇ ਮੋਟੀਵੇਟਡ ਮਹਿਸੂਸ ਕਰਨਗੇ ਅਤੇ ਇਸ ਸ਼ਖਸੀਅਤ ਨੂੰ, ਜਿਹਨੂੰ ਅੱਜ ਮੈਂ ਸਟੂਡੀਓ ਦੇ ਵਿੱਚ ਸੱਦਿਆ ਹੈ, ਤੁਸੀਂ ਇਸ ਸ਼ਖਸੀਅਤ ਦੀਆਂ ਐਗਜ਼ਾਮਪਲਸ ਆਪਣੇ ਬੱਚਿਆਂ ਨੂੰ ਜ਼ਰੂਰ ਦਿਓਗੇ, ਕਿਉਂਕਿ ਇਹ ਐਕਚੁਅਲੀ ਐਗਜ਼ਾਮਪਲ ਦੇਣ ਵਾਲੀ ਹੀ ਗੱਲ ਹੈ। ਜਦੋਂ ਇਹ ਆਪਾਂ ਕਹਿੰਦੇ ਹਾਂ ਕਿ ਸੋਨੇ ਵਰਗਾ ਪੁੱਤ ਘਰ ਦੇ ਵਿੱਚ ਜਦੋਂ ਸੋਨਾ ਲੈ ਕੇ ਆਉਂਦਾ ਹੈ, ਮੈਂ ਸਿਰਫ ਆਪਣੇ ਘਰ ਦੀ ਗੱਲ ਨਹੀਂ ਕਰ ਰਹੀ, ਮੈਂ ਦੇਸ਼ ਦੀ ਗੱਲ ਕਰ ਰਹੀ ਹਾਂ, ਅਤੇ ਉਹ ਉਸ ਤੋਂ ਵੱਧ ਮਾਣ ਦੀ ਗੱਲ ਮਾਪਿਆਂ ਦੇ ਲਈ ਹੋਰ ਕੀ ਹੋ ਸਕਦੀ ਹੈ। ਜਦੋਂ ਕੋਈ ਆਪਣੇ ਦੇਸ਼ ਦੇ ਲਈ ਗੋਲਡ ਮੈਡਲ ਲੈ ਕੇ ਆਉਂਦਾ ਹੈ, ਹੁਣ ਉਸ ਤੋਂ ਵੱਡੀ ਅਚੀਵਮੈਂਟ ਹੋਰ ਕੀ ਹੋ ਸਕਦੀ ਹੈ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਜਿਹੜਾ ਨੌਜਵਾਨ ਸ਼ਾਮਿਲ ਹੈ, ਉਹਦੀ ਮੈਂ ਖਾਸੀਅਤ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਅੱਜ ਕੱਲ੍ਹ ਕਰੈਕਸ਼ਨਸ ਆਫਿਸਰ ਦੇ ਤੌਰ ਦੇ ਉੱਤੇ ਸਰੀ ਪ੍ਰੀ ਟ੍ਰਾਇਲ ਦੇ ਵਿੱਚ ਕੰਮ ਕਰ ਰਿਹਾ ਹੈ। ਪਰ ਇਸ ਨੌਜਵਾਨ ਨੇ ਲੰਬਾ ਸਫ਼ਰ ਤੈਅ ਕੀਤਾ ਹੈ। ਅਕਸਰ ਅਸੀਂ ਇਹ ਸ਼ਿਕਾਇਤ ਕਰਦੇ ਹਾਂ ਕਿ ਸਾਡੇ ਬੱਚੇ ਆਪਣੇ ਖਾਣ ਪੀਣ ਵੱਲ ਧਿਆਨ ਨਹੀਂ ਦਿੰਦੇ ਜਾਂ ਉਹਨਾਂ ਦੀ ਸਪੋਰਟਸ ਦੇ ਵਿੱਚ ਘੱਟ ਰੁਚੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਬੱਚੇ, ਅਕਸਰ ਬਹੁਤੇ ਬੱਚਿਆਂ ਬਾਰੇ ਇਹ ਗੱਲ ਮਾਪਿਆਂ ਨੂੰ ਚੁੱਭਦੀ ਰਹਿੰਦੀ ਹੈ, ਉਹ ਸ਼ਿਕਾਇਤ ਕਰਦੇ ਆ। ਕੁਝ ਇਸ ਨੌਜਵਾਨ ਦੀ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ। ਉਹ ਵੀ ਉਹਨਾਂ ਨੌਜਵਾਨਾਂ ਵਰਗਾ ਸੀ, ਪਰ ਹੋਇਆ ਕਿ ਉਹਨੇ ਆਪਣੀ ਜ਼ਿੰਦਗੀ ਦੇ ਪ੍ਰਤੀ ਆਪਣਾ ਪਰਸਪੈਕਟਿਵ ਚੇਂਜ ਕਰ ਲਿਆ। ਚੇਂਜ ਵੀ ਅਜਿਹਾ ਕੀਤਾ ਕਿ ਇਸ ਵੇਲੇ ਮਾਣ ਨਾਲ ਉਹ ਕਹਿ ਸਕਦਾ ਹੈ ਕਿ ਉਹ ਨਾਰਥ ਅਮਰੀਕਨ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਦਾ ਉਹ ਵਿਨਰ ਹੈ। ਕੈਨੇਡਾ ਦੇ ਲਈ ਇੱਕ ਨਹੀਂ, ਕਈ ਗੋਲਡ ਮੈਡਲ ਉਹ ਹੁਣ ਤੱਕ ਜਿੱਤ ਚੁੱਕਾ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪਣੇ ਨਾਲ ਸ਼ਾਮਿਲ ਕਰਨ ਜਾ ਰਹੀ ਹਾਂ ਇਸ ਨੌਜਵਾਨ ਸੁਮੀਤ ਸ਼ਰਮਾ ਨੂੰ। ਸੁਮੀਤ, ਵੈਲਕਮ ਜੀ ਆਇਆਂ ਨੂੰ। Thank you for having me. ਸੁਮੀਤ ਅੰਗਰੇਜ਼ੀ, ਪੰਜਾਬੀ, ਹਿੰਦੀ ਸਮਝਦੇ ਨੇ, ਜ਼ਿਆਦਾ ਅੰਗਰੇਜ਼ੀ ਦੇ ਵਿੱਚ ਗੱਲ ਕਰਦੇ ਨੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀ ਜਿਹੜੀ ਗੱਲਬਾਤ ਹੋਵੇ ਉਹ ਮਿਕਸ ਐਂਡ ਮੈਚ ਹੋਵੇ ਤਾਂ ਕਿ ਬਿਹਤਰ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾ ਸਕੇ। ਸੁਮੀਤ, ਸਭ ਤੋਂ ਪਹਿਲਾਂ ਤਾਂ ਤੁਹਾਡੀਆਂ ਅਚੀਵਮੈਂਟਸ ਦੇ ਲਈ ਮੈਂ ਤੁਹਾਨੂੰ ਕੰਗਰੈਚੁਲੇਟ ਕਰਦੀ ਹਾਂ, ਮੁਬਾਰਕਾਂ। ਹਾਂਜੀ, ਥੈਂਕ ਯੂ। ਪੇਰੈਂਟਸ ਕਿਸ ਤਰ੍ਹਾਂ ਮਹਿਸੂਸ ਕਰਦੇ ਆ? ਦੋਨੇ ਮਮ ਡੈਡ ਬਹੁਤ ਖੁਸ਼ ਆ। ਬੋਥ ਇਨ-ਲਾਜ਼ ਉਹ ਵੀ ਖੁਸ਼ ਆ, ਵਾਈਫ ਖੁਸ਼ ਆ, ਐਵਰੀਵਨਸ ਰੀਅਲੀ ਹੈਪੀ। ਸਾਰੇ ਕਮਿਊਨਿਟੀ ਵਾਸਤੇ ਵੀ ਉਹ ਵੀ ਸਾਰੇ ਬਹੁਤ ਖੁਸ਼ ਆ। ਤੁਸੀਂ ਇਸ ਵੇਲੇ ਜਿਹੜੀ ਪਾਵਰ ਲਿਫਟਿੰਗ ਦੇ ਚੈਂਪੀਅਨ ਹੋ। ਮੈਂ ਬਹੁਤ ਹੈਰਾਨ ਹੁੰਦੀ ਹਾਂ ਕਿ ਜਿੰਨੇ ਵੀ ਮੈਂ ਹੁਣ ਤੱਕ ਸਪੋਰਟਸ ਪਰਸਨ ਦੇ ਨਾਲ ਗੱਲ ਕੀਤੀ ਹੈ, ਉਹਨਾਂ ਜ਼ਿਆਦਾਤਰ ਉਹਨਾਂ ਦਾ ਇਹੀ ਸੀ ਕਿ ਅਸੀਂ ਛੋਟੇ ਹੁੰਦੇ ਤੋਂ ਲੈ ਕੇ ਖੇਡਦੇ ਸੀ, ਸਾਡੇ ਮਾਂ ਬਾਪ ਖੇਡਦੇ ਸੀ, ਚਾਹੇ ਉਹ ਕੋਚਿੰਗ ਸਾਈਡ ਦੇ ਵਿੱਚ ਸੀ ਜਾਂ ਫਿਰ ਘਰ ਦੇ ਵਿੱਚ ਐਨਵਾਇਰਨਮੈਂਟ ਇਸ ਤਰ੍ਹਾਂ ਦਾ ਰਿਹਾ ਸੀ। ਤੁਹਾਡੇ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ? ਤੁਸੀਂ ਵੀ ਬਚਪਨ ਤੋਂ ਹੀ ਖੇਡਦੇ ਰਹੇ ਹੋ? ਉਹ ਮੈਂ when I was small, mom dad ਨੇ ਮੈਨੂੰ ਥੋੜ੍ਹਾ ਸਵਿਮਿੰਗ ਲੈਸਨ 'ਚ ਕੀਤਾ, ਕਰਾਟੇ 'ਚ ਕੀਤਾ, ਸੌਕਰ 'ਚ ਕੀਤਾ। ਵੈਸੇ ਪਾਵਰ ਲਿਫਟਿੰਗ ਸ਼ੁਰੂ ਨਹੀਂ ਹੋਇਆ until 2014 2015, ਉਹ 'ਚ ਮੈਂ ਥੋੜ੍ਹੇ ਕਲਾਸਿਸ ਕੀਤੀ ਸੀ ਡਗਲਸ ਕਾਲਜ ਦੇ। ਥੋੜ੍ਹੇ ਇੰਸਟਰਕਟਰਸ ਹੈਲਥ ਸਾਇੰਸ ਕੋਰਸ ਮੇਰੇ ਥੋੜ੍ਹਾ ਪਰਸਪੈਕਟਿਵ ਚੇਂਜ ਕੀਤਾ ਸੀ ਅਬਾਊਟ ਫਿਟਨੈਸ, ਡਾਈਟਿੰਗ। ਸੋ ਇਟ ਵਾਜ਼ਨਟ until 2014 that I started taking interest in powerlifting. ਮੈਂ ਤੁਹਾਡੇ ਚਾਈਲਡਹੁੱਡ ਬਾਰੇ ਜਾਣਨਾ ਚਾਹੁੰਦੀ, ਜੇ ਤੁਸੀਂ ਡਿਸਕਰਾਈਬ ਕਰ ਸਕੋ ਕਿ ਇੱਕ ਬੱਚੇ ਦੇ ਤੌਰ 'ਤੇ ਤੁਸੀਂ ਕਿਹੋ ਜਿਹੇ ਸੀ? I was in my childhood I was quite overweight, but my parents, they put me in a lot of activities, soccer, karate, swimming, but over my childhood see back in high school काफी overweight see, inni interest I didn't see about going to gym, never really took care of my health. My mom dad see whenever they would give me lunch money for high school, money got for break time or lunch time after high school. I would go to McDonald's, KFC, just eat a lot of deep fried food, so I never really took care of my health, even though I was doing. So ਤੁਸੀਂ ਆਪਣੇ weight ਦੇ ਨਾਲ ਪਰ comfortable ਸੀਗੇ? ਕੋਈ ਤੁਹਾਨੂੰ ਇਹ ਨਹੀਂ ਸੀਗਾ ਕਿ ਵੀ ਮੈਂ ਥੋੜਾ weight ਘਟਾਵਾਂ ਜਾਂ ਕੁਝ ਇਸ ਤਰ੍ਹਾਂ? You were comfortable? I was comfortable all time, ਕੋਈ interest ਹੈਗਾ ਨਹੀਂ ਸੀ, right? Even high school ਦੇ ਵਿੱਚ? Yeah, ਕੋਈ interest ਹੈਗਾ ਨਹੀਂ ਸੀ। ਕਿੱਥੇ ਪੜ੍ਹਦੇ ਸੀ ਤੁਸੀਂ? ਹਾਂਜੀ, ਇੱਧਰ Gladstone Secondary, Vancouver ਦੇ ਵਿੱਚ। But I had no interest of losing weight. I played soccer and other activities, but ਕੋਈ ਸ਼ੌਕ ਹੈਗਾ ਨਹੀਂ ਸੀ।
But I think even we didn't really, back then we didn't really have any motivation. Didn't really have anyone to come and inspire you. But in 2014, like I said, thode classes kitte si. I met some great instructors that really changed my perspective. You know what, Sumeet, ਕੀ ਹੁੰਦਾ ਕਿ ਜਦੋਂ ਆਪਣੀ ਕਮਿਊਨਿਟੀ ਦੇ ਵਿੱਚ ਨਾ ਮੁੰਡਿਆਂ ਦਾ ਭਾਰ ਜ਼ਿਆਦਾ ਹੁੰਦਾ, ਕੋਈ ਓਵਰਵੇਟ ਨਹੀਂ ਕਹਿੰਦਾ ਮੁੰਡਿਆਂ ਨੂੰ, ਉਹ ਕਹਿੰਦੇ ਸਿਹਤ ਸੋਹਣੀ ਆ। ਹਾਂਜੀ, ਸਹੀ ਗੱਲ ਹੈ। ਸਿਹਤ ਸੋਹਣੀ ਆ, ਇਸ ਕਰਕੇ ਪੇਰੈਂਟਸ ਵੀ ਬਹੁਤਾ ਟੋਕਾ ਟਾਕੀ ਨਹੀਂ ਕਰਦੇ। ਉਹ ਇੰਨਾ ਵੀ ਨਹੀਂ ਕਹਿੰਦੇ ਕਿ ਵੀ ਹੈਲਥੀ ਹੋਣਾ ਚਾਹੀਦਾ, ਉਹ ਕਹਿੰਦੇ ਕਿ ਸਿਹਤ ਸੋਹਣੀ ਆ, ਸਿਹਤ ਚੰਗੀ ਆ। ਮੇ ਵੀ ਤੁਸੀਂ ਵੀ ਇਸ ਤਰ੍ਹਾਂ ਦੇ ਕੰਪਲੀਮੈਂਟਸ ਸੁਣੇ ਹੋਣਗੇ, ਤੁਹਾਨੂੰ ਵੀ ਕਿਸੇ ਨੇ ਮਤਲਬ ਸਟ੍ਰਿਕਟਲੀ ਪੋਸੀਬਲੀ ਨਹੀਂ ਕਿਹਾ ਹੋਊਗਾ ਜਾਂ ਕਿਹਾ ਸੀ? ਕਹਿੰਦੇ ਹੁੰਦੇ ਸੀ ਇੱਦਾਂ, ਵੈਸੇ I had no interest, right? ਬਸ ਡੇਲੀ ਰੂਟੀਨ ਕਰਕੇ just carry on with my daily activities. No interest ਹੈਗਾ ਨਹੀਂ ਸੀ high school, elementary school to lose weight or anything. ਅੱਛਾ। Just eat a lot of junk food. ਕੋਈ interest ਹੈਗਾ ਨਹੀਂ ਸੀ at that time. ਤੇ ਫਿਰ ਚੇਂਜ ਕਿੱਦਾਂ ਆਈ? So 2014, like I said, with thode instructors milisi, they're really motivating, really inspiring. Douglas College, they showed me a lot of things, theories, just studying and whatnot, really changed my perspective on fitness and dieting. So after I took those classes, I really wanted to make a change in my life. So afterwards, my classes khatam ho gaye si semester vaste, and I talked to my instructors, talked to personal trainers, did my own research. Kinni age si todi udo? Well, that time probably early 20s. Acha, early 20s. So I did my own research about losing weight. So mera par haga si about 212, 215, and that was strictly not working out, eating a lot of junk food, not going to the gym. So after doing my own research, I went from 215 to all the way to 173 within 6 to 8 months. Achha, 6 to 8 months de vich ਤੁਹਾਡਾ ਕਿੰਨਾ ਭਾਰ ਘਟ ਗਿਆ? About from 215 to all the way down to 173. Oh, and that was going to the gym, eating proper food, being committed, and just surrounding yourself with a lot of positive people. How was the feeling after? The feeling was great. Every week I would check the scale, see if I'm making any if my workouts are working, and they were. But each week I felt very motivated. Each week bahut happy si, bahut khush si, and just just really inspired to lose all that weight. ਅੱਛਾ, ਦੋ ਤਰੀਕੇ ਹੁੰਦੇ ਆ ਜਦੋਂ ਆਪਾਂ ਕੋਈ ਚੀਜ਼ ਅਚੀਵ ਕਰਨਾ ਚਾਹੁੰਦੇ ਹਾਂ। ਇੱਕ ਤਾਂ ਇਹ ਹੁੰਦਾ ਕਿ ਸਾਨੂੰ ਕੋਈ ਮੋਟੀਵੇਟ ਕਰ ਦੇਵੇ, ਦੂਸਰੀ ਚੀਜ਼ ਹੁੰਦੀ ਹੈ ਕਿ ਮੋਟੀਵੇਸ਼ਨ ਅੰਦਰੋਂ ਆਵੇ। ਸੋ ਜੇ ਮੈਂ ਤੁਹਾਨੂੰ ਪੁੱਛਾਂ ਕਿ ਮੋਟੀਵੇਟਡ ਤੁਸੀਂ ਫਰੋਮ ਸੈਲਫ ਸੀਗੇ ਜਾਂ ਬਾਹਰੋਂ ਜ਼ਿਆਦਾ ਤੁਹਾਨੂੰ ਮੋਟੀਵੇਸ਼ਨ ਮਿਲ ਰਹੀ ਸੀ? ਕੀ ਚੀਜ਼ ਸੀ ਜਿਹੜੀ ਤੁਹਾਨੂੰ ਕਹਿ ਰਹੀ ਸੀ ਕਿ ਓਕੇ, ਕੈਰੀ ਔਨ, ਕੀਪ ਔਨ ਡੂਇੰਗ? So for me, it was donne si, vaise pehla andro si. Anyone can do this, anyone par kar sakte hai, but you have to be motivated, you have to be patient, right? main thoda research karke I really wanted to make a change. So andro karke main kya, I can do this. So motivate karke I just kept on losing weight each week. Whenever I kept on losing weight, I had family members, friends, okay, and then they see, oh Sumeet, you lost weight, you look good. So that really motivated me even to go even further. So within 6 to 8 mahine thoda par kat ke I was really happy the way that I looked. Par kat ke, then I wanted to go into lifting. So before I started lifting, thoda fir main research kita, talked to instructors, personal trainers, did my own homework, then just committed to powerlifting from there, and things just took off from there. Very interesting. ਆਪਣਾ ਭਾਰ ਹਲਕਾ ਕਰਕੇ ਹੋਰ ਭਾਰ ਚੁੱਕਣ ਦਾ ਫੈਸਲਾ ਕਰ ਲਿਆ. So is that right? Yeah. ਆਪਣਾ ਭਾਰ ਘਟਾ ਲਿਆ, ਪਰ ਬਾਹਰੋਂ ਭਾਰ ਹੋਰ ਚੁੱਕਣ ਦਾ ਮਤਲਬ ਯੂ ਆਰ ਸੋ obsessed with the ਭਾਰ ਹੈ ਕਿ ਭਾਰ ਰਹਿਣਾ ਚਾਹੀਦਾ, ਕਿਸੇ ਤਰੀਕੇ ਦੇ ਨਾਲ ਰਹਿਣਾ ਚਾਹੀਦਾ। ਜਿਹੜਾ ਤੁਸੀਂ ਪਾਵਰ ਲਿਫਟਿੰਗ ਦੇ ਲਈ ਜਦੋਂ ਫਿਰ ਸੋਚਿਆ, ਭਾਰ ਚੁੱਕਣ ਦਾ ਸੋਚਿਆ ਕਿ ਵੀ ਮੈਨੂੰ ਭਾਰ ਚੁੱਕਣਾ ਚਾਹੀਦਾ, ਉਹ ਖਿਆਲ ਕਦੋਂ ਆਇਆ? ਪਹਿਲਾਂ ਤਾਂ ਸਿਰਫ ਤੁਹਾਡਾ ਮੋਟਿਵ ਇਹੀ ਸੀ ਕਿ ਮੈਂ ਭਾਰ ਘਟਾਉਣਾ, ਆਈ ਸ਼ੁੱਡ ਲੁੱਕ ਗੁੱਡ, ਪਹਿਲਾ ਮੋਟਿਵ ਇਹੀ ਸੀਗਾ, ਪਰ ਜਾਂ ਇਹ ਚੀਜ਼ਾਂ ਸਾਈਮਲਟੇਨੀਅਸਲੀ ਚੱਲੀਆਂ?
Hanji, even like when I was in high school, in elementary, people would look at Sumeet, you can lift a lot of heavy stuff, right? But I koi interest kita nahi si. But when I did take interest, I knew I had a lot of power, energy, sara kuch haga si. So I'm thoda shock haga si. And when I started thoda powerlifting shuru kar liya, things really took off. People, trainers, sare kande si Sumeet, you can lift a lot of heavy. You can do really good. You can do really well at a high level for Canada in powerlifting. So galla listen karke, I just listening to them and just I was motivated just to keep on moving forward. ਸੁਮੀਤ ਦੀ ਜਿਹੜੀ ਜਰਨੀ ਆ ਉਹ ਕਿੱਥੋਂ ਸ਼ੁਰੂ ਹੋਈ ਹੈ ਤੁਸੀਂ ਸਾਰਿਆਂ ਨੇ ਸੁਣ ਲਿਆ। ਸੁਮੀਤ ਕਦੇ ਇਸ ਤਰ੍ਹਾਂ ਵੀ ਹੁੰਦਾ ਸੀ ਕਿ ਹੈਵੀ ਵੇਟ ਸੀ, ਜਦੋਂ ਤੁਹਾਡਾ ਭਾਰ ਜ਼ਿਆਦਾ ਸੀ, ਓਵਰਵੇਟ ਸੀ ਤੁਸੀਂ, ਤੁਹਾਨੂੰ ਲੋਕ ਕਦੇ ਬੁਲੀ ਵੀ ਕਰਦੇ ਹੋਣ, ਕਦੇ ਸਟੂਡੈਂਟਸ ਕਰਦੇ ਹੋਣ, ਜਾਂ ਕਦੇ ਕਿਸੇ ਨੇ ਕੋਈ ਇੱਦਾਂ ਦੀ ਗੱਲ ਕਹੀ ਹੋਵੇ ਜਿਹੜੀ ਚੁੱਭ ਗਈ ਹੋਵੇ? ਨਹੀਂ, ਮੇਰਾ ਜੋ ਹਾਈ ਸਕੂਲ ਸੀ it was good. ਮੈਨੂੰ ਕੋਈ bullying ਦਾ ਕੁਛ ਹੈਗਾ ਨਹੀਂ ਸੀ. But for me back in self esteem ਕਿੱਦਾਂ ਦੀ ਸੀ? Self esteem ਥੋੜੀ it was good, but the only thing looking back at it, just at a physical education class, they would make us run around the school like 2-3 times. Dorna okha lagda. Hanji, and I was always one of the last people to do that, right? So thoda idhaga si, I want to improve, but koi interest haga nahi si. But eventually with time, when I took some courses, educated myself, I really wanted to make a change. ਦੂਸਰੇ ਪਾਸੇ ਗੱਲ ਕਰਦੇ ਹਾਂ, ਇਹ ਇੱਕ ਤਾਂ ਮੈਂ ਪੁੱਛਿਆ ਕਿ ਕਦੇ ਬੁਲਿੰਗ ਹੋਈ ਹੋਵੇ, ਕਦੇ ਕਿਸੇ ਤੇ ਤੁਸੀਂ ਜ਼ੋਰ ਆਪਣਾ ਆਜ਼ਮਾਇਆ ਹੋਵੇ ਕਿ ਕਿਸੇ ਨਾਲ ਧੱਕਾ ਕੀਤਾ ਹੋਵੇ ਕਿਉਂਕਿ ਤੁਹਾਨੂੰ ਲੱਗਦਾ ਸੀ ਕਿ ਵੀ ਤੁਸੀਂ ਐਨਰਜੈਟਿਕ ਹੈਗੇ ਹੋ ਜ਼ਿਆਦਾ? ਨਹੀਂ, ਸਾਡਾ ਜੋ ਸਕੂਲ ਸੀ is very good, like principal, counselor, they're really committed to the students. ਸਾਡੇ bullying, harassment ਇੱਦਾਂ ਦਾ ਕੁਛ ਹੈਗਾ ਨਹੀਂ ਸੀ. We were all close to one another in our high school. ਇੱਦਾਂ ਦਾ ਕੁਛ ਹੈਗਾ ਨਹੀਂ ਸੀ. ਹੋਰ siblings ਹੈਗੇ ਤੁਹਾਡੇ? ਨਹੀਂ, just only child, but I have a lot of cousins. Hanji. So growing up, I had a lot of cousins my age. Rande hundi si across the street. So every weekend I would go sleep over at their house. ਤੇ ਕੀ ਬਣਨ ਦਾ ਸੁਪਨਾ ਹੁੰਦਾ ਸੀ ਛੋਟੇ ਹੁੰਦੇ ਕਿ ਮੈਂ ਵੱਡਾ ਹੋ ਕੇ ਕੀ ਬਣੂਗਾ? ਛੋਟਾ ਹੋਣਾ ਸੀ police officer. Police officer. Hanji, movies karke, even Indian movies, Bollywood movies, Hollywood movies, thoda interest hona si, thoda like police officer, detective, idda shock haga si. Hanji. So udro karke I took some BA kiti criminology because growing up I had a lot of interest in the criminal justice field. ਹੁਣ ਜਿੱਥੇ ਤੁਸੀਂ ਇਸ ਵੇਲੇ ਖੜੇ ਹੋ, ਤੁਸੀਂ ਖੁਸ਼ ਹੋ ਜਿਸ ਵੀ ਥਾਂ ਤੇ ਇਸ ਵੇਲੇ ਤੁਸੀਂ ਪਲੇਸਡ ਹੋ? ਹਾਂਜੀ, ਕਰੈਕਸ਼ਨਸ ਹੈਗਾ ਆ, ਕੰਮ ਕਰਦੀ ਤਾਂ ਇਟਸ ਗੁੱਡ. ਉਹ ਕਿਸ ਤਰ੍ਹਾਂ ਦੀ ਜੌਬ ਆ? ਉਹ ਸਾਡੇ ਜੋ ਜੌਬ ਹੈਗਾ ਕ੍ਰਿਮੀਨਲ ਹੁੰਦੇ ਆ, they're pretty much in jail at pre-trial. So basically ਉਹ ਜੋ ਕ੍ਰਿਮੀਨਲ ਹੈਗਾ ਕੋਈ ਐਕਟੀਵਿਟੀ ਕੀਤੀ ਆ, ਉਹ ਜਾਂਦੇ ਸਾਡੀ pre-trial from the Surrey district. So if anyone has committed a crime of 2 years and less, udda chalna sari pre-trial. But it's a good job. Good. ਤੁਹਾਡਾ ਰੋਲ ਕੀ ਹੁੰਦਾ? ਮੇਰਾ ਰੋਲ ਹੈਗਾ correctional officer, or basically daily activity, like daily supervise ਕਰਦੇ ਹੋ, ਦੇਖਦੇ ਹੋ, or you have to deal with them? I deal with them on a regular basis. So basically ਉਹ ਜੋ ਮੇਰਾ ਰੋਲ ਹੈਗਾ ਆ ਥੋੜਾ sort of educate ਕਰਦਾ ਆ about outdoor activities, like what once they're out, what kind of programs can be offered to them. Because ਹੁਣ ਜੋ ਸਾਡਾ approach ਹੈਗਾ ਆ, it's to educate more of them of how they can be a better person. Basically correcting their perspective. Hanji. So correction officer ਦੇ ਤੌਰ ਤੇ ਤੁਹਾਡਾ ਇਹ ਕੰਮ ਹੈ? Hanji. So doing a lot of programming, educating them of how they can be a better person, what kind of resources are out there. ਕਿੱਦਾਂ ਦਾ experience ਹੈ ਉਸ job ਦਾ? Experience, I've been doing this for close to 10 years now. Pehla shuru kita si, so when I did my degree, I moved to Prince George. Udron Prince George corrections kita exal. Udron hoke transfer kar liya si Surrey. So a lot of experience dealing with different clients. When I say clients, I mean inmates. So uja udhar Prince George si udhar बहुत of indigenous hage si, hun udhar Surrey jaake बहुत काफी Indians है.
ਓਕੇ, ਇਹ ਤਾਂ ਕਰੈਕਸ਼ਨਸ ਆਫਿਸਰ ਜਿਹੜੀ ਇਹਨਾਂ ਦੀ ਪ੍ਰੈਜ਼ੈਂਟ ਜੌਬ ਹੈ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਲਈ ਹੈ, ਪਰ ਮੈਂ ਫੋਕਸ ਕਰਨਾ ਚਾਹੁੰਦੀ ਹਾਂ ਕਿ ਪਾਵਰ ਲਿਫਟਿੰਗ ਦੇ ਚੈਂਪੀਅਨ ਬਣਨ ਦੇ ਲਈ ਇਹਨਾਂ ਨੇ ਕਿਹੋ ਜਿਹੀਆਂ ਸਟਰਗਲਸ ਕੀਤੀਆਂ, ਕੀ ਚੈਲੰਜਸ ਆਏ, ਕਿੰਨਾ ਸਮਾਂ ਟ੍ਰੇਨਿੰਗ ਕਰਦੇ ਰਹੇ, ਕਿਹੋ ਜਿਹੀਆਂ ਸੈਕਰੀਫਾਈਸਿਸ। ਜਿਹੜਾ ਖਾਣਾ ਹੈ ਨਾ, ਜੀਭ ਦਾ ਸਵਾਦ ਹੈ, ਇਹ ਬਹੁਤ ਔਖਾ ਕਰਦਾ ਹੈ। ਜੇ ਇਹ ਤਾਂ ਇਹ ਹੈ ਕਿ ਕੰਪੀਟ ਕਰਨਾ ਸੀ ਜਾਂ ਇਹ ਅੱਗੇ ਵਧਣਾ ਚਾਹੁੰਦੇ ਸੀ, ਅਸੀਂ ਤਾਂ ਇੱਕ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ ਵੀ ਸਮੀਤ ਜਦੋਂ ਇਹ ਸੋਚਦੇ ਹਾਂ ਨਾ ਕਿ ਵੀ ਭਾਰ ਘਟਾਉਣਾ ਆ, ਸਭ ਤੋਂ ਵੱਡਾ ਚੈਲੰਜ ਇਹੀ ਆ ਜਾਂਦਾ ਕਿ ਕੰਸਿਸਟੈਂਸੀ ਨਹੀਂ ਰਹਿੰਦੀ ਜਾਂ ਫਿਰ ਜ਼ੁਬਾਨ ਜਿਹੜੀ ਉਹ ਕੰਟਰੋਲ ਦੇ ਵਿੱਚ ਨਹੀਂ ਰਹਿੰਦੀ। ਇਹ ਦੱਸੋ ਕਿ ਜਿਹੜੇ ਸਾਡੇ ਸੁਣਨ ਵਾਲਿਆਂ ਨੂੰ ਬਿਲਕੁਲ ਜਾਣਕਾਰੀ ਨਹੀਂ ਹੈ ਪਾਵਰ ਲਿਫਟਿੰਗ ਬਾਰੇ, ਥੋੜ੍ਹਾ ਜਿਹਾ ਐਕਸਪਲੇਨ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਸਪੋਰਟ ਹੈ ਇਹ? ਹਾਂਜੀ, ਸੋ ਜੋ ਪਾਵਰ ਲਿਫਟਿੰਗ ਆ ਗਿਆ 3 ਐਕਸਰਸਾਈਜ਼ ਹੁੰਦੇ ਆ। one ਹੁੰਦਾ ਬੈਂਚ ਪ੍ਰੈਸ, ਦੂਸਰਾ ਹੁੰਦਾ ਡੈਡ ਲਿਫਟ, ਤੀਸਰਾ ਹੈਗਾ ਸਕੁਆਟ। ਉਹ ਜੋ ਮੈਂ ਕਰਦਾ ਪਾਵਰ ਲਿਫਟਿੰਗ, ਮੈਂ ਸਪੈਸ਼ਲਾਈਜ਼ ਉਹਨੇ ਕਰਦਾ ਬੈਂਚ ਪ੍ਰੈਸ ਦੇ ਵਿੱਚ। ਹਾਂਜੀ, ਅੱਛਾ। ਸੋ ਉਹ ਜੋ ਮੈਂ ਕੋਸਟਾ-ਰੀਕਾ ਗਿਆ ਸੀ, ਆਈ ਲਿਫਟਡ ਅਬਾਊਟ 350 pounds to win gold medal for Canada. ਕੰਗ੍ਰੈਚੁਲੇਸ਼ਨਸ ਅਗੇਨ। ਕਿੰਨੇ ਕੁ ਲੋਕ ਸੀ ਤੁਸੀਂ ਆਪਣੇ ਕੈਨੇਡਾ ਵੱਲੋਂ, ਕਿੰਨੇ ਪਲੇਅਰ ਗਏ ਸੀ? 3 ਗਏ ਸੀ, and I was only one of the 3 that got selected to represent Canada. Okay. ਇੱਕ ਦੋ ਗੱਲਾਂ ਹੋਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਇਹ ਵੀ ਪਤਾ ਲੱਗਾ ਕਿ ਪਿਛਲੇ ਸਾਲ ਤੁਸੀਂ ਮਈ ਮਹੀਨੇ ਦੇ ਵਿੱਚ ਚੈਕ ਰਿਪਬਲਿਕ ਵੀ ਜਾਣਾ ਸੀ, ਪਰ ਉਹ ਕੋਵਿਡ ਕਰਕੇ ਜਾ ਨਹੀਂ ਸਕੇ। ਫਿਰ ਉਸ ਤੋਂ ਬਾਅਦ ਮੈਨੂੰ ਇਹ ਮੇਰੀ ਜਾਣਕਾਰੀ ਦੇ ਵਿੱਚ ਚੀਜ਼ ਹੈ ਕਿ ਤੁਹਾਡੇ ਜਿਹੜੇ ਸਪਾਂਸਰਸ ਸੀ, ਜਿੰਨੀ ਵੀ ਤੁਹਾਨੂੰ ਫੰਡਸ ਉਹ ਦੇ ਰਹੇ ਸੀ, ਅਤੇ ਤੁਸੀਂ ਕੋਵਿਡ ਦੇ ਦੌਰਾਨ ਕਾਫੀ ਲੋਕਾਂ ਦੀ ਹੈਲਪ ਕੀਤੀ ਹੈ। ਜੇ ਸੁਣਨ ਵਾਲਿਆਂ ਨੂੰ, ਸਾਡਿਆਂ ਨੂੰ ਡਿਟੇਲ 'ਚ ਦੱਸ ਸਕੋ ਕਿ ਕੀ ਐਕਟੀਵਿਟੀਜ਼ ਤੁਹਾਡੀਆਂ ਉਸ ਦੌਰਾਨ ਰਹੀਆਂ? ਹਾਂਜੀ, ਸੋ ਪਹਿਲਾਂ ਜਿਹੜਾ ਕੋਵਿਡ ਸ਼ੁਰੂ ਹੋਇਆ ਸੀ, ਸਾਡੇ ਕਾਫੀ ਸਾਡੇ ਫੈਮਿਲੀ ਮੈਂਬਰਸ ਇੰਡੀਆ 'ਚ ਹੈਲਥ ਕੇਅਰ ਲਾਈਕ ਡਾਕਟਰਸ, ਨਰਸਿਸ ਉੱਧਰ ਕੰਮ ਕਰਦੇ ਆ। ਸੋ ਸਾਡੇ ਡੇਲੀ ਕੰਟੈਕਟ ਹੁੰਦੀ ਸੀ, ਜਸਟ ਹੀਅਰਿੰਗ ਦੇਅਰ ਸਟੋਰੀਜ਼ ਅਬਾਊਟ ਹਾਊ ਹਾਰਡ ਦੇ ਬੀਨ ਵਰਕਿੰਗ ਇਨ ਇੰਡੀਆ or even here in Canada and all around the world. You know, hearing the stories on the news, even radio karke, really touched my sponsors, sade family, really touched us about how hard the healthcare workers they're really working extremely hard. So sade just sponsors see, pura just funding for me to go to Czech Republic last year for the World's Powerlifting Championship. Was used to purchase food items for the healthcare workers. So last year, every week we would go to local hospitals, getting food items and giving it to the healthcare workers there. So every week we would go there, do that, thanking them for their extreme hard work. So pura 1 year kita, after donating food items to local hospitals, we started contacting schools because teachers they work extremely hard as well too. Dealing with new cases, new protocols, right? So we started going to local high schools, elementary schools, donating the same food items to the teachers, thanking them for their hard work as well. And just recently we just Thala flooding Abbotsford, we contacted some non-profit organizations, donated some clothing there as well too. ਕੌਣ sponsors ਦੇ ਵਿੱਚ ਰਹੇ ਨੇ ਤੁਹਾਡੇ? ਸਾਡੇ sponsors ਹੈਗੇ ਆ, one ਹੈਗਾ ਸਾਡੇ restaurant, Raga restaurant, ਦੂਸਰਾ ਹੈਗਾ Sari Supplement King, ਤੀਸਰਾ ਹੈਗਾ Foodie Fit. Okay. So 3 sponsors, they came on board. Dusra, I guess, family, friends, they came on board as well too, and just donated a lot of food items, water bottles, to healthcare workers, to teachers, and just thanking them for their hard work. But the good thing about this idea, this initiative, just shuru kita, a lot of people in the community actually heard about this. Being on, like, for example, on global news, city news, people in the community came to know about what I was doing. So they actually reached out to me and put this, hey, that's a great idea that you're doing. How can we help? So, I would just tell the people in the community, you can contact a local hospital, contact a local school, let them know that you want to donate some food items, and they'll be more than happy to. So we see Axel ho gaya karnu, and we're going to be carrying on with this year with donating food items as well to frontline workers and teachers as well.
ਤੁਹਾਨੂੰ ਯਾਦ ਆ ਕਿ ਫਸਟ ਟਾਈਮ ਜਦੋਂ ਤੁਸੀਂ ਪਾਵਰ ਲਿਫਟਿੰਗ ਸ਼ੁਰੂ ਕੀਤੀ ਹੈ, ਉਹ ਮੂਮੈਂਟਸ ਯਾਦ ਨੇ? ਹਾਂਜੀ, ਥੋੜਾ ਸ਼ੇਅਰ ਕਰੋ ਸਾਡੇ ਸੁਣਨ ਵਾਲਿਆਂ ਦੇ ਨਾਲ। ਸੋ ਮੇਰਾ ਪਹਿਲਾ ਸ਼ੋਅ ਹੈਗਾ ਸੀ, ਸ਼ੋਅ ਤੋਂ ਵੀ ਪਹਿਲਾਂ ਜਦੋਂ ਟ੍ਰੇਨਿੰਗ ਸ਼ੁਰੂ ਕੀਤੀ? ਟ੍ਰੇਨਿੰਗ ਸ਼ੁਰੂ 2015, ਸੋ 2014 ਮੈਂ ਡਿਸਾਈਡ ਕੀਤਾ ਸੀ ਮੈਂ I want to compete in 2015. So pura saal 2014 I did dedication to powerlifting. My personal trainer kita, just train pura saal. So in 2015 mera pehla show haga si Abbotsford. Abbotsford karke I didn't finish in first place. I finished in second place. But oja mera experience haga si, it was really engaging, very positive. Oja sade athletes very encouraging haga si. Bahut positive atmosphere banaya si. So after pehla going into powerlifting mera goal si bas ek show karke that's it. Hanji, but oja pura positive experience he wanted me to carry on. So even though I finished in second place, so inne lambe tak nahi si tusi sochya ki tusi Canada level tak compete karoge? No, mera pehla inna goal si bas ek show karke bas inna haga. But mera inna positive experience haga si from the host that held that event to the audience members to the athletes, in a positive atmosphere haga si I wanted to carry on. So even though I finished in second place in bench press in 2015, I qualified in BC provincials the following year. So in BC provincials I finished in first place. Provincials karke I qualified to powerlifting in all of Western Canada. I finished in first place there. From Western, so step by step chale. Hanji, step by step. So from Westerns I qualified to Nationals. Nationals is the biggest powerlifting event in our country. You have more than 2,000 athletes competing at the event. It's held once a year. Udur karke I finished in first place there. Nationals karke when you win nationals in powerlifting, you have the opportunity to represent Canada. So my first place ho gaya si nationals, and then I got qualified to go to Commonwealth Powerlifting Championship in Newfoundland in 2019. Mera pehla international event si, even though it was in Canada, it's still considered an international event. I got a silver medal for Canada. ਕਿਹੜੇ ਸਾਲ ਦੀ ਗੱਲ? 2019. ਅੱਛਾ. So 2019 of September in Newfoundland. Then October I went to Panama in also it was the North American Powerlifting Championship. Only 4 Canadians got selected for that event. Okay. And I got gold for Canada that year in 2019. ਹਰ ਜਿੱਤ ਤੋਂ ਬਾਅਦ ਹਾਂਜੀ ਕਿੱਦਾਂ ਦਾ ਅਹਿਸਾਸ ਸੀ, ਕਿਹੋ ਜਿਹੀਆਂ ਫੀਲਿੰਗ ਸੀ? ਪਹਿਲੀ ਵਾਰੀ ਤਾਂ ਜਦੋਂ ਤੁਸੀਂ ਗਏ ਤੁਸੀਂ ਸੋਚਿਆ ਸੀ ਇੱਕ ਸ਼ੋਅ ਕਰਕੇ ਗੱਲ ਫਿਨਿਸ਼ ਹੈ, ਪਰ ਚਾਹੇ ਤੁਸੀਂ ਸੈਕਿੰਡ ਪਲੇਸ ਤੇ ਫਿਨਿਸ਼ ਕੀਤਾ, ਦੈਨ ਯੂ ਮੇਡ ਯੂਰ ਮਾਈਂਡ ਟੂ ਗੋ ਅਹੈਡ. So when I got my gold medal, I was happy. My family was happy, my wife was happy. Sare khush thi. So my goal was once I achieved the gold medal, I'll still carry on shows on the side, but I really wanted to give back to the community. So what I did was in 2019, once I finished getting a gold medal for Canada, I started going to local high schools, elementary schools, talking to the students about Janu and just telling them about my story, about what I had to go through, about dieting, of how much weight I had to lose, sara kuch idda. I'm not started students in today's world. I don't feel that there's that many people that come to school and share their experience. So that's what I wanted to do once I achieved my gold medal. After winning gold medal, thoda platform ban gaya si. So I went to local high schools, elementary schools, sharing my experience. I'm not telling bache to be a powerlifter, but I hope my story inspires these students to follow their dreams. Bilkul. So I went to a lot of schools in Surrey, Vancouver, before COVID. And I would have to say, the presentations that I did was very engaging. When they would hear my story, kafi shy hunde si. But once the presentation's done and everything, they would all come one by one asking questions. So I know the presentation works, and I don't feel that many people go to schools these days and give presentations, right, and share their journey and whatnot. But that was my goal after winning a gold medal. ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ ਚੀਜ਼ਾਂ ਆ ਤੁਹਾਡੇ ਅੰਦਰ, ਕਿਹੜੀਆਂ ਤੁਹਾਡੀਆਂ ਇਹੋ ਜਿਹੀਆਂ ਸਟਰੈਂਥਸ ਆ ਜਿਹੜੀਆਂ ਉਸ ਲੈਵਲ ਤੱਕ ਤੁਹਾਨੂੰ ਲੈ ਗਈਆਂ
ਜਿਹੜੀਆਂ ਤੁਸੀਂ ਹੋ ਸਕਦਾ ਕਿ ਪਹਿਲਾਂ ਆਪਣੇ ਆਪ ਨੂੰ ਕਿਸੇ ਲੈਵਲ ਦੇ ਉੱਤੇ ਕਈ ਵੀਕਨੈਸਿਸ ਹੁੰਦੀਆਂ, ਕਈ ਸੈਲਫ ਡਾਊਟਸ ਹੁੰਦੇ ਹੈਗੇ ਆ, ਉਹ ਰਿਮੂਵ ਆਪਾਂ ਕਰਦੇ ਜਾਂਦੇ ਹਾਂ। ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਅੱਗੇ ਤੱਕ ਲੈ ਗਈਆਂ? ਪਹਿਲਾਂ ਮੇਰਾ ਲਾਈਕ ਅਗੇਨ ਉਹ ਜੋ ਹਾਈ ਸਕੂਲ ਮੇਰੇ ਕੋਲ ਇਨ ਕੌਨਫੀਡੈਂਸ ਹੈਗਾ ਨਹੀਂ ਸੀ ਰਾਈਟ ਈਵਨ in a confidence I gotta see but you know one thing is when you do competition or anything else in life, you have to surround yourself with positive people, and that's what I started doing, you know, surrounding myself with loved ones, like positive people, family, friends, having confidence in yourself, being motivated, having patience. ਪਹਿਲਾਂ ਇਹ ਸਾਰਾ ਕੁਛ ਹੈਗਾ ਨਹੀਂ ਸੀ। ਪਤਾ ਕੀ ਹੈ, ਜਦੋਂ ਹੁਣ ਤੁਹਾਡੇ ਵਰਗੇ ਲੋਕਾਂ ਕੋਲੋਂ ਸੁਣਦੇ ਹਾਂ ਕਾਮਯਾਬੀ ਦੀ ਕਹਾਣੀ ਆ, ਸਕਸੈਸ ਦੀ ਸਟੋਰੀ ਹੈਗੀ ਆ, ਉਹ ਸੁਣ ਕੇ ਤਾਂ ਚੰਗਾ ਲੱਗਦਾ, ਬੱਚੇ ਮੋਟੀਵੇਟ ਜ਼ਰੂਰ ਹੁੰਦੇ ਹੈਗੇ ਆ, ਪਰ ਕਈ ਵਾਰ ਬੱਚਿਆਂ ਦੇ ਕਈ ਆਪਣੀਆਂ ਹੀ ਉਹਨਾਂ ਦੀ ਬਲੋਕੇਜਿਸ ਬਣੀਆਂ ਹੁੰਦੀਆਂ, ਜਿਨ੍ਹਾਂ ਨੂੰ ਕਿ ਡੀਲ ਕਰਨਾ ਪੇਰੈਂਟਸ ਦੇ ਲਈ ਬਹੁਤ ਵੱਡਾ ਚੈਲੰਜ ਹੋ ਜਾਂਦਾ ਹੈ। ਮਨ ਦੇ ਵਿੱਚ ਕਈ ਵਾਰ ਬੱਚੇ ਬਿਠਾ ਲੈਂਦੇ ਆ ਕਿ ਫੇਲੀਅਰ ਤੋਂ ਡਰਦੇ ਆ ਕਿ ਮੈਂ ਜਾਣਾ ਹੀ ਨਹੀਂ ਅੱਗੇ। ਫੇਲੀਅਰ, ਉਹ ਦੇਖੋ ਕੋਈ ਸਟੈਪ ਲੈਣਾ ਜਾਂ ਕੋਈ ਐਕਟੀਵਿਟੀ ਕਰਨੀ ਉਹ ਤਾਂ ਬਾਅਦ ਦੀ ਗੱਲ ਹੈ, ਉਹ ਈਵਨ ਕਲਾਸ ਵਿੱਚ ਬੋਲਣ ਤੋਂ ਵੀ ਡਰਨਗੇ, ਹੈਲਪ ਲੈਣ ਤੋਂ ਵੀ ਡਰਨਗੇ ਵੀ ਮੈਂ ਕਹਿ ਦੇਣਾ ਪਤਾ ਨਹੀਂ ਕੀ ਹੋ ਜਾਣਾ। ਇਹੋ ਜਿਹੀਆਂ ਗੱਲਾਂ ਆ ਕੇ ਬੱਚੇ ਘਰ ਸ਼ੇਅਰ ਨਹੀਂ ਕਰਦੇ ਪੇਰੈਂਟਸ ਦੇ ਨਾਲ, ਪਰ ਇਹ ਲੌਂਗ ਲਾਈਫ ਤੱਕ ਉਹਨਾਂ ਦੇ ਨਾਲ ਚੱਲਣ ਲੱਗ ਜਾਂਦੀਆਂ ਕਈ ਵਾਰੀ। ਮੇਰਾ ਤੁਹਾਡੇ ਲਈ ਇਹੀ ਸਵਾਲ ਹੈ, ਤਾਂ ਹੀ ਮੈਂ ਇਹ ਗੱਲ ਤੁਹਾਨੂੰ ਪੁੱਛ ਰਹੀ ਹਾਂ ਕਿ ਬਹੁਤ ਵਾਰ ਕਈ ਬੱਚੇ ਇੱਦਾਂ ਦੀਆਂ ਚੀਜ਼ਾਂ ਮਹਿਸੂਸ ਕਰਦੇ ਆ ਕਿ ਵੀ ਮੈਂ ਤਾਂ ਡਰਦਾ ਹਾਂ, ਜਾਂ ਮੈਨੂੰ ਫੇਲੀਅਰ ਤੋਂ ਡਰ ਲੱਗਦਾ ਹੈਗਾ, ਮੈਂ ਕਹਿ ਦਿੱਤਾ ਜੇ ਮੈਂ ਫਸਟ ਟਾਈਮ ਗਿਆ ਤੇ ਪਤਾ ਨਹੀਂ ਕੀ ਹੋ ਜਾਣਾ, ਜਾਂ ਮੈਂ ਨਹੀਂ ਕਰ ਸਕਦਾ, ਇਹ ਤਾਂ ਸੁਮੀਤ ਵਰਗੇ ਜਿਹੜੇ ਲੋਕ ਆ ਉਹੀ ਕਰ ਸਕਦੇ ਆ, ਮੇਰੇ ਵੱਸ ਦੀ ਗੱਲ ਨਹੀਂ ਹੈ। ਪੇਰੈਂਟਸ ਕਿੱਦਾਂ ਡੀਲ ਕਰਨ ਉਹਨਾਂ ਚੀਜ਼ਾਂ ਨੂੰ? Parents, for me, or mere mom dad see, they're very supportive, right? They're very engaging, really, you know. So when I told my mom dad my powerlifting pehla show karna, they were very encouraging. Okay, no problem, karla, right? See how it goes. But you know, when I janda schools nu sare nu dasna, you know, there's nothing wrong with failure, right? That's what I tell these students. I give them a perfect example. Like, I know some parents ho jahagaya, they want their kids to finish in first place, right? But there's nothing wrong with being in second place, third place, fourth place, right? And that's what I tell the students when I go to the schools, that hey, look, I finished in second place in my first show, but that was nothing wrong. I didn't give up. I was still motivated, and I eventually finished in first place in other shows. And there's nothing wrong of being second or failing, and you learn from your failures. Sumeet, ਅਗਲੀ ਗੱਲ ਤੁਹਾਡੇ ਨਾਲ ਕਰਨ ਤੋਂ ਪਹਿਲਾਂ ਮੈਂ ਆਪਣੇ ਨਾਲ ਸ਼ਾਮਿਲ ਕਰ ਰਹੀ ਹਾਂ ਤੁਹਾਡੇ ਡੈਡ ਰਾਜ ਸ਼ਰਮਾ ਜੀ। ਰਾਜ ਜੀ, ਵੈਲਕਮ, ਸਵਾਗਤ ਹੈ ਤੁਹਾਡਾ। ਥੈਂਕ ਯੂ ਜੀ ਵੈਰੀ ਮਚ ਫॉर ਗੈਟਿੰਗ ਮੀ ਆਨਲਾਈਨ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜੀ ਰਾਜ ਜੀ, ਕਿਵੇਂ ਮਹਿਸੂਸ ਹੁੰਦਾ ਕਿ ਜਦੋਂ ਇਹ ਦੱਸਣਾ ਹੁੰਦਾ ਦੂਸਰੇ ਲੋਕਾਂ ਨੂੰ, ਜਾਂ ਜਦੋਂ ਇਹ ਲੋਕ ਅੱਜ ਕੱਲ੍ਹ ਕਹਿੰਦੇ ਆ ਕਿ ਵੀ ਇਹ ਸੁਮੀਤ ਦੇ ਡੈਡੀ ਨੇ? ਕੋਈ ਟਾਈਮ ਇੱਦਾਂ ਹੁੰਦਾ ਨਾ, ਪਹਿਲਾਂ ਤੁਹਾਡੀ ਆਵਾਜ਼ ਵਾਪਸ ਆ ਰਹੀ, ਤੁਸੀਂ ਕੰਨ ਨੂੰ ਲਾਇਆ ਹੋਇਆ ਫੋਨ? ਨਹੀਂ, ਹਾਂ ਠੀਕ ਆ, ਮੇ ਬੀ ਫੋਨ 'ਚ ਕੋਈ ਪ੍ਰੋਬਲਮ ਹੋ ਸਕਦੀ, ਮੈਂ ਲੈਂਡਲਾਈਨ ਲੈ ਲੈਣਾ, ਦੂਸਰਾ ਉਠਾ ਲੈਣਾ। ਹਾਂਜੀ ਪਲੀਜ਼ ਦੇਖਿਓ। ਹਾਂਜੀ ਹੈਲੋ, ਹਾਂਜੀ ਠੀਕ ਆ, ਬੈਟਰ ਹੈ। ਹਾਂਜੀ ਠੀਕ ਆ। ਸੋ ਮੈਂ ਕਿਹਾ ਵੀ ਅਕਸਰ ਇਹ ਹੁੰਦਾ ਕਿ ਪਹਿਲਾਂ ਤਾਂ ਜਦੋਂ ਬੱਚਾ ਵੱਡਾ ਹੋ ਰਿਹਾ ਹੁੰਦਾ, ਦੱਸਦੇ ਹੁੰਦੇ ਆ ਕਿ ਵੀ ਬਾਪ ਦਾ ਨਾਮ ਲੈ ਕੇ ਕਹਿੰਦੇ ਹੋਣਗੇ ਕਿ ਸੁਮੀਤ ਰਾਜ ਦਾ ਬੇਟਾ ਹੈ। ਹੁਣ ਅੱਜ ਕੱਲ ਰਾਜ ਬਾਰੇ ਕਿਹਾ ਜਾਂਦਾ ਹੋਏਗਾ ਕਿ ਸੁਮੀਤ ਦੇ ਡੈਡੀ ਆ। ਹਾਊ ਡਜ਼ ਦੈਟ ਫੀਲ? ਬਹੁਤ ਅੱਛੀ ਫੀਲਿੰਗ ਆ। ਹਰ ਇੱਕ ਮਾਪੇ ਲਈ ਅੱਛੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਜੇ ਬੱਚੇ ਉਹਨਾਂ ਦਾ ਕਿਸੇ ਵੀ ਲਾਈਨ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਕੁਛ ਨਾ ਉੱਚਾ ਕਰਨ। ਅੱਛਾ, ਮੈਂ ਇੱਕ ਹੋਰ ਚੀਜ਼, ਕਿਉਂਕਿ ਤੁਸੀਂ ਇੱਕ ਕਾਮਯਾਬ ਪੇਰੈਂਟ ਹੈਗੇ ਹੋ, ਤੁਹਾਡੇ ਕੋਲੋਂ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਸੁਮੀਤ ਦੇ ਪਾਲਣ ਪੋਸ਼ਣ ਦੇ ਵਿੱਚ ਤੁਸੀਂ ਇਹੋ ਜਿਹਾ ਕੀ ਕੀਤਾ ਕਿ ਸੁਮੀਤ ਇਸ ਲੈਵਲ ਤੱਕ ਪਹੁੰਚਿਆ? ਜਦ ਤੱਕ ਇਹ ਬਹੁਤ ਸਾਰੇ ਸਾਡੇ ਸੁਣਨ ਵਾਲਿਆਂ ਦਾ ਇੰਟਰਸਟ ਹੋਊਗਾ। ਹਾਂਜੀ ਜ਼ਰੂਰ, ਪਰ ਸਾਡੇ ਇਕੱਲਾ ਬੱਚਾ ਇਹਦੇ ਵਿੱਚ ਜ਼ਿਆਦਾ ਕੰਟਰੀਬਿਊਸ਼ਨ ਮੇਰੇ ਮਦਰ ਦੀ ਸੀ, ਤੇ ਕਿਉਂਕਿ ਇੱਕ ਇਕੱਲਾ ਬੱਚਾ ਹੋਣ ਦੇ ਨਾਤੇ ਮੇਰੇ ਪੇਰੈਂਟਸ ਸਾਡੇ ਨਾਲ ਬਹੁਤ ਸਾਲ ਰਹੇ ਆ, ਜਿਸ ਤਰ੍ਹਾਂ ਇੰਡੀਆ ਤੋਂ, ਤੇ ਉਹਨਾਂ ਨੇ ਇਹਨੂੰ ਰੇਜ਼ ਕੀਤਾ। ਤਕਰੀਬਨ ਇਹ ਜਦ ਤੱਕ ਮੇ ਬੀ ਹਾਈ ਸਕੂਲ ਨਹੀਂ ਗਿਆ ਉਦ ਤੱਕ ਮੈਂ ਗ੍ਰਾਂਡਮਦਰ ਦੇ ਨਾਲ ਹੀ ਸੌਂਦਾ ਰਿਹਾ। ਸੋ ਇਹ ਜ਼ਿਆਦਾ ਰੇਜ਼ ਕਰਨ ਦਾ ਮੈਂ ਉਹਦਾ ਕ੍ਰੈਡਿਟ ਤੇ ਆਪਣੀ ਮਦਰ ਨੂੰ ਦੇਵਾਂਗਾ। ਬੇਸ਼ੱਕ ਉਹ ਇਸ ਦੁਨੀਆ 'ਚ ਨਹੀਂ ਹੈਗੇ, ਪਰ ਸਾਨੂੰ ਐਜ਼ ਏ ਪੇਰੈਂਟ ਉਨਾ ਚਾਂਸ ਨਹੀਂ ਮਿਲਿਆ ਇਹਨੂੰ ਰੇਜ਼ ਕਰਨ ਦਾ ਜਿੰਨਾ ਗ੍ਰਾਮਾ ਨੇ ਕੀਤਾ। ਅੱਛਾ, ਹਾਂਜੀ। ਪਰ ਜਿਹੜਾ ਟਰਨਿੰਗ ਪੁਆਇੰਟ ਆਇਆ, ਜਿਸ ਹਿਸਾਬ ਨਾਲ ਇਹ ਦੱਸ ਰਹੇ ਸੀ ਵੀ ਲਾਈਫ ਦੇ ਵਿੱਚ
ਦੈਟ ਵਾਜ਼ ਆਲਸੋ ਅਮੇਜ਼ਿੰਗ, ਹੈ ਨਾ। ਤੁਸੀਂ ਸਪੋਰਟ ਕੀਤੀ ਹੈ ਸਟਿਲ। ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਬਹੁਤ ਵਾਰੀ ਇਹ ਚੀਜ਼ ਹੁੰਦੀ ਆ ਕਿ ਜਿਹੜੇ ਪੇਰੈਂਟਸ ਆ ਉਹ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿੰਦੇ ਆ ਤੇ ਬਹੁਤੀ ਵਾਰੀ ਮਾਪਿਆਂ ਕੋਲ ਟਾਈਮ ਨਹੀਂ ਹੁੰਦਾ ਬੱਚੇ ਦੇ ਲਈ। ਤੁਸੀਂ ਵੀ ਇਹੀ ਗੱਲ ਮੈਂਸ਼ਨ ਕੀਤੀ ਹੈ ਕਿ ਬਹੁਤੀ ਦੇਰ ਆਪਣੀ ਦਾਦੀ ਦੇ ਨਾਲ ਰਹਿੰਦਾ ਹੁੰਦਾ ਸੀ। ਹਾਂਜੀ ਹਾਂਜੀ। ਪਰ ਦਾਦੀ ਨੇ ਕਿਹੜੀ ਇਹੋ ਜਿਹੀ ਗੁੜਤੀ ਦੇ ਦਿੱਤੀ ਕਿ ਵੀ ਕੈਨੇਡਾ ਦਾ ਚੈਂਪੀਅਨ ਬਣ ਗਿਆ ਸੁਮੀਤ? ਬਸ ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ, ਬਟ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਜਿਸ ਤਰ੍ਹਾਂ 2-3 ਬ੍ਰਦਰ ਸਿਸਟਰ ਆ, ਹਰ ਇੱਕ ਦੇ ਬੱਚਿਆਂ ਨੂੰ ਉਹਨਾਂ ਨੇ ਇੱਕ ਬੱਚੇ ਦੀ ਜਿੱਦਾਂ ਉਹਨਾਂ ਨੇ ਪਾਲਣ ਪੋਸ਼ਣ ਕੀਤੀ। ਉਹਨਾਂ ਨੇ ਕਹਿਣਾ ਕਿ ਜੇ ਬੱਚੇ ਬਰਾਈਟ ਹੋ ਗਏ, ਜਿਹਨੂੰ ਕਹਿੰਦੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਚੱਲੀ, ਬਾਕੀ ਦੀ ਬੂਟਾ ਲਾ ਚੱਲੀ, ਬਾਕੀ ਤੁਸੀਂ ਲੁੱਕ ਆਫਟਰ ਤੁਸੀਂ। ਹਾਂਜੀ, ਸੋ ਗੁੜਤੀ ਇਹੀ ਆ ਕਿ ਉਹਨਾਂ ਦੀ ਗੁੱਡ ਆਸ਼ੀਰਵਾਦ ਕਹਿ ਸਕਦੇ ਆ। ਸਾਡੇ ਕੋਲ ਤਾਂ ਜਿੱਦਾਂ ਉਸ ਟਾਈਮ ਜਿਸ ਤਰ੍ਹਾਂ ਲਾਈਕ ਮੋਸਟਲੀ ਸਟਰਗਲਿੰਗ ਫੈਮਲੀਜ਼ ਹੁੰਦੀਆਂ, ਜਦੋਂ ਇੰਡੀਆ ਤੋਂ ਅਸੀਂ ਆਏ ਦਾ ਕੰਮ ਦੇ ਵਿੱਚ ਦੌੜ ਭੱਜ ਦੇ ਵਿੱਚ ਟਾਈਮ ਇੱਧਰ ਉੱਧਰ ਲਾਈਦਾ। ਪਰ ਇਹ ਵੀ ਫਾਰਚੂਨੇਟ ਹੁੰਦੇ ਜਿਹਨਾਂ ਕੋਲ ਗ੍ਰੈਂਡ ਪੇਰੈਂਟਸ ਹੁੰਦੇ, ਐਟਲੀਸਟ ਉਹਨਾਂ ਦੇ ਬੱਚੇ ਬੇਬੀ ਸਿਟਰ ਦੇ ਨਹੀਂ ਜਾਂਦੇ, ਕਿ ਐਟਲੀਸਟ ਘਰੇ ਉਹਨਾਂ ਦੀ ਲੁੱਕ ਆਫਟਰ ਹੋ ਜਾਂਦੀ ਆ। ਬਾਕੀ ਕੁਛ ਨਾ ਕੁਛ ਗ੍ਰੈਂਡ ਪੇਰੈਂਟਸ ਤੋਂ ਉਹਨਾਂ ਨੂੰ ਲਰਨ ਕਰਨੇ ਵੀ ਮਿਲ ਜਾਂਦਾ। ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਸਪੋਰਟਸ ਦੇ ਵਿੱਚ ਪਹਿਲਾਂ ਰਿਹਾ ਕਿ ਨਹੀਂ? ਨਹੀਂ ਜੀ, ਇਹ ਬਸ ਇਹ ਚੀਜ਼ ਨਵੀਂ ਹੋਈ ਸਾਡੇ ਪਰਿਵਾਰ ਦੇ ਵਿੱਚ ਕਿ ਹਾਂ ਇਹਨੇ ਜੋ ਕੁਛ ਵੀ ਕੀਤਾ। ਪਰ ਅੱਜ ਕੱਲ੍ਹ ਵੈਸੇ ਜਿਹੜੇ ਹੁਣ ਹੋਰ ਫੈਮਿਲੀ ਸਾਡੇ ਇੱਥੇ, ਉਹਨਾਂ ਦੇ ਬੱਚੇ ਕਾਫੀ ਬਰਾਈਟਸ ਹੈਗੇ ਆ। ਬਟ ਜੇ ਤੁਸੀਂ ਆਪਣੇ ਸਾਡੀ ਉਮਰ ਤੋਂ ਜਾਂ ਕੁਛ ਬੈਕਗਰਾਊਂਡ ਲਈਏ, ਸਾਡੇ ਇੱਦਾਂ ਦਾ ਕੋਈ ਨਹੀਂ ਸੀਗਾ ਕੋਈ ਸਪੋਰਟਸ ਜਿਹਨੇ ਕੋਈ ਐਡਾ ਵੱਡਾ ਨਾਮ ਬਣਾਇਆ ਹੋਊਗਾ। ਨਹੀਂ ਜੀ। ਹੋਰ ਤੁਸੀਂ ਕੋਈ ਸੁਮੀਤ ਬਾਰੇ ਕੋਈ ਖਾਸ ਗੱਲ ਦੱਸਣੀ ਚਾਹੁੰਦੇ ਹੋ? ਸੁਮੀਤ ਬਾਰੇ ਬਸ ਠੀਕ ਆ, ਬਸ ਮੈਂ ਇਹੀ ਆ ਵੀ ਇਹ ਚੰਗੇ ਪਾਸੇ ਲੱਗਿਆ। ਮੈਂ ਕਹਿੰਦਾ ਕੋਈ ਵੀ ਅਚੀਵਮੈਂਟ ਕਰੋ ਜਿਹਦੇ ਨਾਲ ਤੁਹਾਡੇ ਪਰਿਵਾਰ ਦਾ ਨਾਂ ਅੱਛਾ ਹੋਵੇ, ਫੈਮਿਲੀ ਤੋਂ ਸਿਵਾਏ ਹੋਰ ਇਰਦ ਗਿਰਦ ਜਿਹੜੇ ਤੁਹਾਡੇ ਮਿਲਣ ਵਾਲੇ ਆ ਉਹ ਤੁਹਾਨੂੰ ਕਹਿਣ ਪ੍ਰਾਊਡਲੀ ਕਿ ਤੁਹਾਤੋਂ ਕੁਛ ਲਰਨ ਕਰਨ, ਤੁਸੀਂ ਕਿਸੇ ਨੂੰ ਇੰਸਪਾਇਰ ਕਰੋ। ਤੇ ਮੈਂ ਤਾਂ ਇਹੀ ਸਮੀਤ ਨੂੰ ਕਹਿੰਦਾ ਹੁੰਦਾ ਕਿ ਠੀਕ ਆ ਵੀ ਜੇ ਤੂੰ ਡਾਕਟਰ ਨਹੀਂ ਬਣ ਸਕਿਆ, ਲਾਇਰ ਨਹੀਂ ਬਣ ਸਕਿਆ, ਚਲੋ at least whatever you are doing, so it's good, you're achieving something. So ਤੁਹਾਡੇ ਮਨ ਦੇ ਵਿੱਚ ਵੀ ਇਹੋ ਜਿਹੇ ਖ਼ਾਬ ਸੀ ਕਿ ਬੱਚਾ ਸਾਡਾ ਡਾਕਟਰ ਬਣੇ ਜਾਂ ਇੰਜੀਨੀਅਰ ਬਣੇ, ਕੋਈ ਇਸ ਤਰ੍ਹਾਂ ਦਾ ਤੁਹਾਡੇ ਵੀ ਮਨ 'ਚ ਕੋਈ ਸੁਪਨਾ ਸੀ? ਉਹ ਵੈਸੇ ਏਦਾਂ ਹਰ ਕੋਈ ਅਸੀਂ ਆਪਣੇ ਦਿਮਾਗ 'ਚ ਬੈਠੇ ਹੋਏ, ਸਾਡੇ ਇੰਡੀਆ ਤੋਂ ਇਹ ਚੀਜ਼ਾਂ ਹੁੰਦੀਆਂ ਕਿ ਕੁੱਟ ਕੇ ਭਰਿਆ ਹੁੰਦਾ ਕਿ ਇਹੀ ਕੁਛ ਸਭ ਕੁਛ ਹੀ ਹੁੰਦਾ ਹੈ। ਪਰ ਹੁੰਦਾ ਆ, ਪਰ ਬਾਕੀ ਬੱਚੇ ਤੇ ਡਿਪੈਂਡ ਕਰਦਾ ਉਹਨੇ ਕਿੱਧਰ ਨੂੰ ਚੂਜ਼ ਕਰਨਾ, ਕਿੱਦਾਂ ਦੀ ਅਵੇਲਿਟੀਜ਼ ਉਹਨਾਂ ਦੇ ਵਿੱਚ ਹੈਗੀ ਆ। ਸੋ ਸੁਪਨੇ ਕੁਛ ਹੋਰ ਹੁੰਦੇ ਆ, ਪਰ ਡਿਪੈਂਡ ਕਰਦਾ ਕਿ ਬੱਚੇ ਤੁਹਾਡੇ ਕਿਸ ਦੇ ਲਾਇਕ ਹੈਗੇ ਆ, ਫਿਰ ਉਸ ਤਰੀਕੇ ਨਾਲ ਤੁਹਾਨੂੰ ਉਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ। ਐਂਡ ਫਾਈਨਲੀ ਯੂ ਹੈਵ ਟੂ ਬੀ ਪ੍ਰਾਊਡ ਕਿ ਕੁਛ ਵੀ ਕੀਤਾ, ਅਚੀਵ ਕੀਤਾ, ਦੈਟਸ ਐਵਰੀਥਿੰਗ। ਹਾਂਜੀ ਰਾਜੀ, ਅਖੀਰ 'ਚ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਪੰਜਾਬ ਤੋਂ ਕਿਸ ਜਗ੍ਹਾ ਤੋਂ ਬੈਕਗਰਾਊਂਡ ਹੈ ਆਪਣੀ? ਵੈਸੇ ਮੈਂ ਤੁਹਾਡਾ ਸ਼ੋਅ ਦੇਖਿਆ ਸੀ, ਆਪਾਂ ਤੁਹਾਡੇ ਨੇੜੇ ਤੇੜੇ ਦੇ ਹੀ ਆ ਓਰੀਜਨਲੀ। ਹਾਂਜੀ, ਜਲੰਧਰ ਤੋਂ ਦੇ ਕੋਲ ਫਗਵਾੜੇ ਕੋਲ ਸਾਡਾ ਪਿੰਡ ਹੁੰਦਾ ਸੀ। ਜਲੰਧਰ ਤੋਂ ਮੈਂ ਐਜੂਕੇਸ਼ਨ ਲਈ ਸੀਗੀ, ਮਾਸਟਰਸ ਕੀਤੀ ਸੀ ਤੇ ਬਸ ਫਿਰ ਨੀਅਰਲੀ 40+ years ਬੈਕ ਇੱਥੇ ਮਾਈਗ੍ਰੇਟ ਹੋਏ ਸੀਗੇ। ਹੁਣ ਜਿੱਥੇ ਤੁਸੀਂ ਸਾਡਾ ਪਿੰਡ ਹੁੰਦਾ ਤਾਂ ਕਹਿ ਦਿੱਤਾ, ਸਾਡੇ ਬਹੁਤ ਸੁਣਨ ਵਾਲਿਆਂ ਦਾ ਇੰਟਰਸਟ ਹੋਊਗਾ ਕਿ ਪਿੰਡ ਕਿਹੜਾ ਸੀ, ਹੁਣ ਉਹ ਵੀ ਦੱਸ ਦਿਓ। ਹਾਂਜੀ, ਪਿੰਡ ਫਗਵਾੜੇ ਦੇ ਕੋਲ ਸਾਡਾ ਪਿੰਡ ਸਰਿਆਲਾ ਰਾਣੂਆਂ ਦਾ ਹੁੰਦਾ ਸੀਗਾ। ਉਹ ਜਦੋਂ ਫਗਵਾੜਾ ਤੋਂ ਬੰਗਾ ਰੋਡ ਨੂੰ ਤੁਸੀਂ ਜਾ ਰਹੇ ਹੁੰਦੇ ਹੋ ਉੱਥੋਂ, ਹਾਂਜੀ ਸਰਿਆਲਾ ਰਾਣੂਆਂ ਦਾ ਜੀ। ਓਕੇ, ਹਾਂਜੀ, ਉੱਥੋਂ ਅਸੀਂ ਸਵੇਰੇ ਉੱਠ ਕੇ ਤੇ ਜਲੰਧਰ ਪੜ੍ਹਨ ਜਾਇਆ ਕਰ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਥੈਂਕ ਯੂ ਸੋ ਮਚ। ਓਕੇ ਜੀ, ਥੈਂਕ ਯੂ ਵੈਰੀ ਮਚ ਫॉर ਹੈਵਿੰਗ ਅਸ। ਸ਼ੁਕਰੀਆ। ਸਾਡੇ ਕੋਈ ਸੁਣਨ ਵਾਲੇ ਇਸ ਵੇਲੇ ਜੇ ਸੁਮੀਤ ਦੇ ਨਾਲ ਗੱਲ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਤੁਸੀਂ ਸਾਨੂੰ 6042040600 ਤੇ ਕਾਲ ਕਰ ਸਕਦੇ ਹੋ, 604-204-0600 ਤੇ। ਸੁਮੀਤ ਨੂੰ ਮੈਂ ਕੁਝ ਮਿੰਟਾਂ ਦੇ ਲਈ ਹੋਰ ਆਪਣੇ ਨਾਲ ਰੱਖਾਂਗੀ। ਸੁਮੀਤ, ਬੜੇ ਸਾਡੇ ਸੁਣਨ ਵਾਲੇ ਹੋਣਗੇ ਜਿਹੜੇ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਜਿਵੇਂ ਤੁਸੀਂ ਹੁਣ ਕਰੈਕਸ਼ਨਸ ਆਫਿਸਰ ਦੇ ਤੌਰ 'ਤੇ ਕੰਮ ਕਰ ਰਹੇ ਹੋ। ਬਹੁਤ ਨੌਜਵਾਨ ਆ ਜਿਹੜੇ ਕਹਿੰਦੇ ਆ, ਹਰ ਇੱਕ ਦੇਖੋ ਬੜੀ ਹੈਰਾਨੀ ਦੀ ਗੱਲ ਆ, ਇੰਡੀਅਨ ਮਾਪਿਆਂ ਦਾ ਸੁਪਨਾ ਸਾਰਿਆਂ ਦਾ ਇਹ ਹੁੰਦਾ ਕਿ ਡਾਕਟਰ ਬਣੇ, ਇੰਜੀਨੀਅਰ ਬਣੇ ਸਾਡਾ ਬੱਚਾ, ਤੇ ਇੰਡੀਅਨ ਬੱਚਿਆਂ ਦਾ ਸੁਪਨਾ ਇਹ ਹੁੰਦਾ ਕਿ ਮੈਂ ਪੁਲਿਸ ਆਫਿਸਰ ਬਣੂੰਗਾ। ਹੁਣ ਖਾਸ ਕਰਕੇ ਉਸ ਯੂਥ ਦੇ ਲਈ ਜੇ ਥੋੜ੍ਹਾ ਜਿਹਾ ਆਪਣੀ ਇਹ ਜਿਹੜੀ ਤੁਹਾਡੀ ਜੋਬ ਪ੍ਰੋਫਾਈਲ ਹੈ ਇੱਧਰ ਨੂੰ ਜਾਣ 'ਚ ਬੜੇ ਲੋਕਾਂ ਦਾ ਇੰਟਰਸਟ ਹੋਊਗਾ। ਕਰੈਕਸ਼ਨਸ ਆਫਿਸਰ ਕਿਵੇਂ ਬਣਿਆ ਜਾਂਦਾ, ਕੀ ਰਿਕੁਆਇਰਮੈਂਟਸ ਹੁੰਦੀਆਂ, ਥੋੜ੍ਹਾ ਇਹ ਵੀ ਦੱਸੋ। ਸੋ ਜੋ ਰਿਕੁਆਇਰਮੈਂਟਸ ਹੈਗੇ ਆ ਬੇਸਿਕਲੀ ਥੋੜ੍ਹਾ ਦੂਸਰਾ ਹਾਈ ਸਕੂਲ ਡਿਪਲੋਮਾ, ਅੱਛਾ, ਦੂਸਰਾ ਹੈਗਾ ਆ ਦੈਟਸ ਮਿਨੀਮਮ, ਬਟ ਦੇ ਵਿਲ ਟੇਕ ਮੋਰ ਐਪਲੀਕੈਂਟਸ ਜਿਹੜਾ ਕੋਈ ਡਿਗਰੀ ਹੈਗਾ। ਸੋ ਡਿਗਰੀ ਕਰਕੇ ਯੂ ਆਲਸੋ ਹੈਵ ਟੂ
prepare for the entrance exam. ਉਹ ਪਾਸ ਕਰਕੇ ਤੁਹਾਨੂੰ ਫਿਜ਼ੀਕਲ ਟੈਸਟ ਵੀ ਕਰਨਾ ਪੈਣਾ ਆ. ਜਿਹੜੀ ਕ੍ਰਿਮੀਨੋਲੋਜੀ ਦਾ ਤੁਸੀਂ ਕੀਤਾ ਹੋਇਆ, ਕ੍ਰਿਮੀਨੋਲੋਜੀ ਦੀ ਡਿਗਰੀ ਕਰਨੀ ਜ਼ਰੂਰੀ ਹੁੰਦੀ ਹੈ? Any degree is fine. ਕੋਈ ਪ੍ਰੈਫਰੈਂਸ ਮਿਲਦੀ ਹੈ? ਕੋਈ ਪ੍ਰੈਫਰੈਂਸ ਹੈਗੀ ਨਹੀਂ. Any degree is fine. ਅੱਛਾ. The higher the education, higher the better chance of getting in. ਅੱਛਾ. ਹਾਂਜੀ. ਤੇ ਕਿਵੇਂ ਅਪਲਾਈ ਕੀਤਾ ਜਾਂਦਾ ਫਿਰ? So ਅਪਲਾਈ ਕਰਨਾ, you just go under the BC government website. ਉਧਰੋਂ correctional officer ਹੋ ਗਏ. Just click on correctional officer and they'll have postings of different facilities in BC. So ਜਦ ਮੈਂ ਸ਼ੁਰੂ ਕੀਤਾ ਸੀ in 2013 corrections, ਪਹਿਲਾਂ study wasn't hiring. Only Prince George was hiring. So ਮੈਂ ਉਧਰੋਂ ਅਪਲਾਈ ਕੀਤਾ. ਉਧਰੋਂ ਨੌਕਰੀ ਮਿਲ ਗਈ ਸੀ. So ਉਧਰ ਰਿਹਾ one year. Started fresh education karke udhar karke did 1 year in Prince George for transferred here in Surrey. ਸਾਡੇ ਇੱਕ ਲਿਸਨਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ. ਹਾਂਜੀ ਸੁਖਵੰਤ ਕੌਰ ਜੀ ਆਇਆਂ ਨੂੰ. ਹਾਂਜੀ ਨਵਜੋਤ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ. ਸਤਿ ਸ਼੍ਰੀ ਅਕਾਲ ਤੇ ਸੁਮੀਤ ਸ਼ਰਮਾ ਬੇਟੇ ਨੂੰ ਬਹੁਤ ਬਹੁਤ ਪਿਆਰ. ਥੈਂਕ ਯੂ. ਤੁਸੀਂ ਬਹੁਤ ਹੀ ਹੋਣਹਾਰ ਬੱਚਾ ਲੈ ਕੇ ਆਏ ਅੱਜ. ਤੇ ਜਿਸ ਤਰ੍ਹਾਂ ਇਹਨਾਂ ਦੇ ਪੇਰੈਂਟਸ ਦੇ ਸੰਸਕਾਰ ਦੇਖੋ, ਇਹਨਾਂ ਦੇ ਪਾਪਾ ਆਪਣੀ ਮਦਰ ਨੂੰ ਕ੍ਰੈਡਿਟ ਦੇ ਰਹੇ ਹੈ ਨਾ, ਗ੍ਰੈਂਡ ਮਾਮਾ ਦੇ ਕੋਲ ਰਹਿੰਦਾ ਸੀ. ਤੁਸੀਂ ਵੀ ਮੈਨੂੰ ਦੇਖੋ, ਮੈਂ ਵੀ ਮਹਿਸੂਸ ਕਰਦੀ ਹਾਂ, ਰੋਜ਼ ਤੁਸੀਂ ਕਾਲ ਕਰਦੇ ਹੋ, ਪਿੱਛੇ ਜ਼ਰੂਰ ਤੁਹਾਡੇ ਨਾਲ ਗ੍ਰੈਂਡ ਕਿਡਸ ਹੁੰਦੇ ਆ, ਹੈ ਨਾ? ਹਾਂਜੀ ਬਸ ਉਹੀ ਮੈਨੂੰ ਨਾ ਲੱਗਿਆ ਕਿ ਉਹ ਭਾਵੇਂ ਨਹੀਂ ਹੈਗੀ ਦੁਨੀਆ 'ਚ. ਹਾਂ ਹਾਂਜੀ ਸੁਖਵੰਤ ਜੀ ਇਮੋਸ਼ਨਲ ਹੋ ਰਹੇ ਆ, ਹੈ ਨਾ ਜੀ ਸੁਖਵੰਤ ਜੀ? ਹਾਂਜੀ, ਇਹ ਵਾਹਿਗੁਰੂ ਬਲੈਸ ਦਿਸ ਓਨਲੀ ਸਨ ਆਫ ਗੁੱਡ ਪਾਰੈਂਟਸ. ਬਿਲਕੁਲ ਸੁਖਵੰਤ ਜੀ, ਸ਼ੁਕਰੀਆ ਤੁਹਾਡਾ ਕਾਲ ਕਰਨ ਦੇ ਲਈ. ਮੈਂ ਤੁਹਾਡੇ ਇਮੋਸ਼ਨ ਸਮਝ ਸਕਦੀ ਹਾਂ. ਤੁਸੀਂ ਦੇਖੋ ਕਿ ਤੁਹਾਡੇ ਵਰਗੀਆਂ ਕਿੰਨੀਆਂ ਹੋਰ ਗ੍ਰੈਂਡ ਮਦਰਸ ਹੈਗੀਆਂ ਜਿਹੜੀਆਂ ਆਪਣੇ ਗ੍ਰੈਂਡ ਕਿਡਸ ਨੂੰ ਇਸ ਤਰ੍ਹਾਂ ਦੀਆਂ ਬਲੈਸਿੰਗਸ ਦੇ ਕੇ ਪਾਲ ਰਹੀਆਂ ਹੁੰਦੀਆਂ. ਧੰਨਵਾਦ ਤੁਹਾਡਾ ਕਾਲ ਕਰਨ ਲਈ. ਸੁਮੀਤ ਕੀ ਕਹੋਗੇ? Funny thing was, ਹੁਣ 3 ਸਾਲ ਹੋ ਗਏ ਵਿਆਹ, right? 3 years. And on my ਸਾਡਾ reception ਹੈਗਾ ਸੀ, and so ਸਾਰਿਆਂ ਨੇ ਸਪੀਚਾਂ ਦਿੱਤੀਆਂ ਸੀ. ਅੱਛਾ. And it was my turn to give a speech. ਉਹ usually ਸਾਰੇ speech ਦਿੰਦੇ ਹੁੰਦੇ ਆ, they'll say, oh, thank you for everyone for coming, thank you, just give typical speech. But when it came down for me to give a speech on my reception, the first thing that came in my head was my grandparents. Acha. So for a good maybe 2 minutes, I was quite emotional. I couldn't say anything, but I just wanted to thank my grandparents for what they did and wish that they were here. So, but they did a great job of raising me. And ਤੁਹਾਨੂੰ ਕਿਸ ਲੈਵਲ ਤੱਕ ਦੇਖਿਆ ਉਹਨਾਂ ਨੇ? the powerlifting ਸ਼ੁਰੂ ਕੀਤਾ ਨਹੀਂ. Even ਉਹ ਜੋ ਮੇਰਾ degree ਹੋਇਆ ਸੀ, they weren't there. But I know they're watching. ਸਾਰਾ ਕੁਝ ਦੇਖ ਕੇ ਖੁਸ਼ ਆ ਗਿਆ, right? I got their blessings and everything. So, but yeah. ਥੋੜ੍ਹਾ ਜਿਹਾ ਮੈਂ ਹੋਰ ਦੂਸਰੇ ਪਾਸੇ ਲੈ ਕੇ ਜਾਣਾ ਚਾਹੁੰਦੀ ਹਾਂ. ਹੁਣ ਬਹੁਤ ਸਾਰੇ ਹੋਰ ਗ੍ਰੈਂਡ ਪੇਰੈਂਟਸ ਹੈਗੇ ਆ ਜਿਹੜੇ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਪਾਲ ਰਹੇ ਹੈਗੇ ਆ. ਆਪਾਂ ਫੈਮਲੀਜ਼ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਇਸ ਗੱਲ ਦੇ ਉੱਤੇ ਕਈ ਵਾਰ ਕੌਨਫਲਿਕਟ ਵੀ ਹੁੰਦਾ ਕਿ ਜਿਸ ਢੰਗ ਦੇ ਨਾਲ ਗ੍ਰੈਂਡ ਪੇਰੈਂਟਸ ਪਾਲਣਾ ਚਾਹੁੰਦੇ ਆ ਬੱਚੇ ਨੂੰ, ਤੇ ਦੂਸਰੇ ਪਾਸੇ ਜਿਸ ਢੰਗ ਦੇ ਨਾਲ ਪੇਰੈਂਟਸ ਪਾਲਣਾ ਚਾਹੁੰਦੇ ਹੁੰਦੇ ਆ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਅਕਸਰ ਕੌਨਫਲਿਕਟ ਦੇਖਿਆ ਜਾਂਦਾ. ਪਰ ਅੱਜ ਮੈਂ ਇਹ ਪਹਿਲੀ ਐਗਜ਼ਾਮਪਲ ਆ ਜਿਹੜੀ ਇਸ ਤਰ੍ਹਾਂ ਦੀ, ਇਸ ਤੋਂ ਉਲਟ ਹੈ. ਮੈਂ ਤੁਹਾਨੂੰ ਕੰਗਰੈਚੂਲੇਟ ਕਰਦੀ ਹਾਂ, ਤੁਹਾਡੇ ਪੇਰੈਂਟਸ ਨੂੰ, ਅਤੇ ਤੁਹਾਡੇ ਗ੍ਰੈਂਡ ਪੇਰੈਂਟਸ ਖਾਸ ਕਰਕੇ ਡਿਜ਼ਰਵ ਕਰਦੇ ਆ ਇਸ ਸਾਰੀ ਗੱਲਬਾਤ ਦੇ ਵਿੱਚ ਜਿਹੜੀ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ. ਗੱਲ ਹੁੰਦੀ ਆ ਵੈਲਿਊਜ਼ ਦੀ, ਕਿ ਜਿਹੋ ਜਿਹੀਆਂ ਵੈਲਿਊਜ਼ ਤੁਹਾਨੂੰ ਦਿੱਤੀਆਂ ਜਾਂ ਜਿਸ ਤਰੀਕੇ ਦੇ ਨਾਲ ਤੁਹਾਡਾ ਪਾਲਣ ਪੋਸ਼ਣ ਕੀਤਾ ਗਿਆ. ਹੁਣ ਜੇ ਆਪਾਂ ਗੱਲ ਕਰੀਏ ਤੁਹਾਡੀ ਜਰਨੀ ਦੀ, ਅੱਗੋਂ ਕਿੱਧਰ ਨੂੰ ਜਾਣਾ ਚਾਹੁੰਦੇ ਹੋ? ਮੇਰੀ ਜੋ ਜਰਨੀ ਹੈਗੀ ਆ, ਉਹ ਜੋ ਪਾਵਰਲਿਫਟਿੰਗ ਹੈਗੀ ਆ, ਮੈਂ 6 ਸਾਲ 7 ਹੋ ਗਏ ਕਰਨ ਨੂੰ. I won ਕਾਫੀ ਗੋਲਡ ਮੈਡਲ ਜਿੱਤ ਗਏ. I'll carry on doing powerlifting. Goal haga hor medals jitnu for Canada, but at the same time I want to give back to the community.
ਉਹ ਜਿਹੜਾ ਸਾਡਾ generation ਹੈਗਾ ਆ of with kids and everything, I want to go back to schools, high school, elementary schools, and share my journey with these kids. But right now, because of COVID, they're not accepting any guests at the time. But when things do get better, my goal is to go back to these schools and educate the students. ਕਦੇ ਇਸ ਤਰ੍ਹਾਂ ਵੀ ਸੁਮੀਤ ਸੋਚਿਆ ਕਿ ਵੀ one-on-one level ਤੇ ਜਾਂ personal level ਦੇ ਉੱਤੇ ਇੰਡੀਵਿਜੂਅਲ ਲੈਵਲ ਦੇ ਉੱਤੇ ਵੀ ਕਿਸੇ ਨੂੰ ਮੈਂਟੋਰ ਕੀਤਾ ਜਾਵੇ? ਹਾਂਜੀ, ਮੈਂ ਜਾਂਦਾ ਹੁੰਦਾ to these schools. I've been to Surrey, I've been to Vancouver, I've been all the way to Abbotsford. And when I tell these kids is, if you want to train, I'll be more than happy to train you. And I don't take money. I don't charge like I ਤੁਹਾਡਾ ਪੈਸ਼ਨ ਹੀ ਹੈ? Passion ਹੈਗਾ, and I think with in today's world, to get kids on the right track, you have to be really involved with them. Have put them on daily activities and stuff like that. And that's what my parents did. Growing up, I was always soccer hove, swimming hove, karate hove, anything. I was always busy. So when I janda honda presentations, I always tell the students, if you have any questions, koi advice hagi ya, if you want me to even help you train you, I won't take any money. I'll be more than happy to educate them and train them. ਤੁਸੀਂ ਮੈਂਸ਼ਨ ਕੀਤਾ 2-3 ਵਾਰੀ ਆਪਣੀ ਮੈਰਿਜ ਦਾ, ਆਪਣੀ ਵਾਈਫ ਦਾ, ਉਹ ਕੀ ਕਰਦੇ ਨੇ? ਵਾਈਫ ਉਹ ਵੀ ਗਵਰਨਮੈਂਟ ਕਰਦੇ ਅਪਰੋਚ, ਉਹ ਵੀ 2-3 ਸਾਲ ਉਧਰ ਕੰਮ ਸੋ ਪੂਰੀ ਸਪੋਰਟ ਕਰਦੇ ਨੇ ਤੁਹਾਨੂੰ? ਹਾਂਜੀ, wife's been at every show ever since day one. Has been traveling with me. So ਪਰਿਵਾਰ ਤੋਂ ਦੂਰ ਵੀ ਰਹਿਣਾ ਪੈਂਦਾ most of the times she is traveling with you? She hasn't missed a show. She's been traveling with me to all these international events, to these local shows. So she's been really supportive. Even my in-laws, they've been really supportive as well. They've helped with the donations, with going to frontline workers and teachers. So my parents, they've donated as well. So ਤੁਸੀਂ ਕੈਨੇਡਾ ਦੇ ਵਿੱਚ born ਹੋ, brought up ਹੋ. ਕੈਨੇਡਾ ਦੇ ਵਿੱਚ ਵੀ ਬੋਰਨ ਐਂਡ ਬ੍ਰੌਟ ਅਪ ਜਿਹੜੇ ਇੰਡੀਅਨ ਓਰੀਜਨ ਦੇ ਬੱਚੇ ਨੇ ਜਾਂ ਹੋਰ ਕੰਟਰੀਜ਼ ਤੋਂ ਆਏ ਹੋਏ ਆ, ਬਹੁਤ ਵਾਰੀ ਉਹ ਇਹੋ ਜਿਹੀਆਂ ਸਟੋਰੀਜ਼ ਸੁਣਾਉਂਦੇ ਆ ਕਿ ਸਾਨੂੰ ਰੇਸਿਜ਼ਮ ਦਾ ਸਾਹਮਣਾ ਕਰਨਾ ਪਿਆ ਜਾਂ ਕੋਈ ਇਹੋ ਜਿਹੀ ਗੱਲਬਾਤ ਹੋਈ। ਕੀ ਤੁਹਾਨੂੰ ਵੀ ਕੋਈ ਇਹੋ ਜਿਹਾ ਕਦੇ ਚੈਲੰਜ ਆਇਆ? ਮੈਨੂੰ ਦਾ ਰੇਸਿਜ਼ਮ ਦਾ ਆਇਆ ਨਹੀਂ ਆਇਆ। I've been fortunate. I've been good. High school is good. There wasn't any racism, no bullying, even in college. ਨਹੀਂ, even ਜਦੋਂ ਤੁਹਾਡੀ ਸਿਲੈਕਸ਼ਨ ਹੁੰਦੀ ਰਹੀ ਆ ਆਪਣੇ ਪਾਵਰ ਲਿਫਟਿੰਗ ਦੇ ਲਈ ਵੀ, ਉਸ ਟਾਈਮ ਵੀ ਕਦੇ ਨਹੀਂ ਲੱਗਾ ਤੁਹਾਨੂੰ ਇਸ ਤਰ੍ਹਾਂ? ਇੱਦਾਂ ਦਾ ਕੁਛ ਕੋਈ ਹੋਇਆ ਨਹੀਂ। ਪਾਵਰ ਲਿਫਟਿੰਗ it's been a really positive experience for me. Even when I do these international events, people from ਦੂਸਰੇ country compete ਕਰਦੇ ਆ, ਉਹ ਵੀ ਬਹੁਤ very supportive ਹੁੰਦੇ ਆ. They want you to succeed. At the same time, when I compete, I want them to succeed. So the sport powerlifting, it's more positive than negative, I would say. And there's no racism, there's no negativity, I feel. And that's why I enjoy it. That's very good ਕਿ ਤੁਸੀਂ ਹੁਣ ਤੱਕ ਜਿੰਨੀਆਂ ਗੱਲਾਂ ਕੀਤੀਆਂ ਤੁਹਾਡੇ ਪੋਜ਼ਿਟਿਵ ਐਕਸਪੀਰੀਐਂਸਿਸ ਦੀਆਂ ਹੀ ਗੱਲਾਂ ਕੀਤੀਆਂ, ਫੋਰਚੂਨੇਟਲੀ ਕਿ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਨੈਗੇਟਿਵ ਐਕਸਪੀਰੀਐਂਸ ਨਹੀਂ ਹੋਇਆ। ਹੋਰ ਕੀ ਇੰਟਰਸਟ ਹੈਗੇ, ਕੀ ਸ਼ੌਕ ਹੈਗੇ ਆ? ਮੇਰੇ ਸ਼ੌਕ ਆ just daily ਹੈਗਾ ਆ, just go to work, train, at the same time just give back to the community. So that's what I've been doing for over close to 2 years now, and I still plan to carry on with it. ਤੁਸੀਂ ਬੜੇ ਵਧੀਆ ਇੱਕ ਐਗਜ਼ੈਂਪਲਰੀ ਨੌਜਵਾਨ ਹੈਗੇ ਹੋ, ਪਰ ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਮੋਸਟਲੀ ਜਿਹੜੇ ਅੱਜ ਕੱਲ੍ਹ ਦੇ ਯੂਥ ਦੇ ਪੇਰੈਂਟਸ ਹੈਗੇ ਆ, ਉਹ ਬਹੁਤ ਵਰੀਡ ਰਹਿੰਦੇ। ਆਪਾਂ ਨੂੰ ਵੀ ਪਤਾ ਕਿ ਖਾਸ ਕਰਕੇ ਸਾਡੇ ਏਰੀਆ ਨੂੰ, ਸਰੀ ਵੈਨਕੂਵਰ ਏਰੀਆ ਨੂੰ ਦੂਰ ਦੂਰ ਤੱਕ ਲੋਕ ਕਹਿੰਦੇ ਆ ਕਿ ਵੀ ਇੱਥੋਂ ਦਾ ਜਿਹੜਾ ਯੂਥ ਹੈ ਉਹ ਗੈਂਗਸ ਵੱਲ ਬਹੁਤ ਜਾ ਰਿਹਾ। ਅਤੇ ਤੁਸੀਂ ਬਿਲਕੁਲ ਦੂਸਰੇ ਐਂਡ 'ਤੇ ਹੋ। ਤੁਸੀਂ ਇੱਕ ਕਰੈਕਸ਼ਨ ਆਫਿਸਰ ਹੋ। ਤੁਸੀਂ ਬਾਅਦ ਵਿੱਚ ਜਦੋਂ ਇਨਮੇਟਸ ਆ ਜਾਂਦੇ ਆ ਉੱਥੇ, ਉਹਨਾਂ ਨੂੰ ਤੁਸੀਂ ਉਹਨਾਂ ਦਾ ਬਿਹੇਵੀਅਰ, ਉਹਨਾਂ ਦਾ ਪਰਸਪੈਕਟਿਵ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਰੈਕਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਪਹਿਲਾਂ ਕੀ ਕਰੈਕਸ਼ਨਸ ਕੀਤੀਆਂ ਜਾ ਸਕਦੀਆਂ ਕਿ ਇਸ ਪਾਸੇ ਨੂੰ ਜਾਣ ਹੀ ਨਾ ਹੋ? So as a corrections on there, you have to, as a correctional officer, you have to be open-minded. You can't ਨਹੀਂ, ਇਹ ਤਾਂ ਉਹ ਤੁਹਾਡੀ ਜੌਬ ਦੀ ਹੋ ਗਈ ਗੱਲ। ਮੈਂ ਗੱਲ ਕਰ ਰਹੀ ਹਾਂ ਕਿ ਸਾਡਾ ਯੂਥ ਉਸ ਪਾਸੇ ਜਾਵੇ ਹੀ ਨਾ। ਯੂਥ ਲਈ ਜਾਂ ਪੇਰੈਂਟਸ ਦੇ ਲਈ what do you want to say? So from my perspective, prevention.
from my advice hoga is, for parents to keep them on the right track is to have their kids involved in daily activities. What I mean by daily activities, just put them into like sports, karate, football, soccer, koi bhi interest hove. So they're kept busy, right? And majority of, I feel, today's youth again, they're always on the phone, always just sitting watching TV. Everything's done on the phone. So just parents always just keep them busy with sports, and koi interest aga, they'll carry on with it. Just keep them busy at all times. ਸਾਡੇ ਇੱਕ ਲਿਸਨਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਹਾਂਜੀ, ਸਰਵਣ ਸਿੰਘ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਜੀ ਬਹੁਤ ਵਧੀਆ, ਇਹਨਾਂ ਦੇ ਫਾਦਰ ਸਾਹਿਬ ਕਹਿ ਕੇ ਗਏ ਆ ਵੀ ਵਕੀਲ ਜਾਂ ਕੋਈ ਡਾਕਟਰ ਹੋਣਾ ਚਾਹੀਦਾ ਸੀ, ਉਹਦਾ ਸ਼ੌਕ ਆ। ਮੈਂ ਓਦਾਂ ਵੈਸੇ ਪੜ੍ਹਾਈ ਦੇ ਅਗੇਂਸਟ ਨਹੀਂ ਗਾ, ਬਹੁਤ ਵਧੀਆ ਗੱਲ ਆ ਪੜ੍ਹਾਈ, ਪਰ ਜਿਹੜਾ ਚੈਂਪੀਅਨ ਹੋਵੇ, ਕੋਈ ਕੈਨੇਡਾ ਦਾ ਹੋਵੇ, ਕੋਈ ਓਲੰਪਿਕ ਦਾ ਹੋਵੇ, ਕੋਈ ਵਰਲਡ ਹੋਵੇ, ਉਹ ਚੈਂਪੀਅਨ ਵੀ ਕੋਈ ਹੁੰਦਾ ਵਾ। ਡਾਕਟਰ ਲੋਅਰ ਤਾਂ ਬਹੁਤ ਬਣ ਜਾਂਦੇ ਆ, ਬਹੁਤ ਵਧੀਆ ਵਧਾਈਆਂ ਮੇਰਾ ਜੀ। ਓਕੇ ਜੀ, ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ। ਥੈਂਕ ਯੂ ਸੋ ਮਚ। ਸੋ ਅਸੀਂ ਇਸ ਵੇਲੇ ਪ੍ਰੋਗਰਾਮ ਦੇ ਲਾਸਟ ਮੂਮੈਂਟਸ ਦੇ ਵਿੱਚ ਹਾਂ। ਸੁਮੀਤ, ਹੋਰ ਕੀ ਕੋਈ ਗੱਲਬਾਤ ਜਿਹੜੀ ਮੈਂ ਤੁਹਾਡੇ ਕੋਲ ਪੁੱਛ ਨਾ ਸਕੀ ਹੋਵਾਂ, ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੋਵੋ? Just in Naganasi, just for the kids in today's world, just for the parents out there, just to, if they want their kids to be on the right track, just keep them busy. Put them in sports, daily activities, and if they do that, I feel that they'll be on the right track to success. ਬਹੁਤ ਬਹੁਤ ਸ਼ੁਕਰੀਆ, ਆਪਣਾ ਐਕਸਪੀਰੀਅੰਸ ਤੁਸੀਂ ਆਪਣੀ ਜਰਨੀ ਸਾਡੇ ਨਾਲ ਸਾਂਝੀ ਕੀਤੀ। ਥੈਂਕ ਯੂ ਸੋ ਮਚ। Thank you for having me.